हाँ वीरा जी, चमकौर सिंह काला, चमकौर सिंह काला जी, इन्हां दे एक ना बस कीड़े पैण वाला ही काम होया होया जी। इन्हां दी बाह दा एक्सीडेंट हो गया सी कुछ दिन तो पहला जी, ते इन्ना क ज़्यादा बुरा हाल आ जी, बहुत ज़्यादा परिवार में पांच बच्चे ने इन्हां दे, ते घर दा जो भी जिहड़ा राशन पानी ये वीर आप ही रुजगार आप ही यदा रुजगार का साधन वह बंद हो चुके जी तकरीबन एक महीने तो जी, बड़ा औखा इन्हां दे घर विच हैगा जी। ये वीर दी बाह दा बहुत ज़्यादा बुरा हाल आ जी, ते ऐ करके जी असीं वीरां नूं बेनती करते हैं जी कि ये वीर का इलाज करवाया जाए जी, ते बड़ी आप जी की मेहरबानी होगी। इन्हां दे पांच बच्चे ने जी, तीन इन्हां दे लड़के ने जी, दो इन्हां दीआं बेटियां ने जी। तो दोबारा फिर दसदे हां जी, असीं पिंड रामगढ़ भुल्लर तो बोलते हैं जी, तो सरदार इंद्रपाल सिंह दास ते वीर चमकौर सिंह काला, इन्हां दा कुछ दिन तो एक्सीडेंट हो गया सी जी। तो वीर का जो भी घर का जिहड़ा खर्चा पानी है, वीर आप ही रुजगार का साधन आप ही हैगा वा, तो यह भी बेचारा एक महीने तो बहुत ज़्यादा बीमार आ जी, एक्सीडेंट हो गया सी, इन्हां दी बाह बहुत ज़्यादा वढ़न वाला काम होया पिया जी। तो असी बेनती करते जी हथ बन के जी, तो यह वीर का बेचारे का इलाज किया जाए। वाहिगुरू जी का खालसा, वाहिगुरू जी। ਕਿੰਨਾ ਟਾਈਮ ਹੋ ਗਿਆ ਪੁੱਤ ਸੱਟ ਲੱਗੀ ਨੂੰ? ਦੋ ਤਿੰਨ ਸਾਲ ਦੋ ਤਿੰਨ ਮਹੀਨੇ ਠੀਕ ਆ। ਤੂੰ ਪੜ੍ਹਦਾ? ਨਹੀਂ ਅੜ ਗਈ। ਸਕੂਲੇ ਜਾਂਦਾ ਨੀ ਤੂੰ? ਨਹੀਂ। ਕਿਹੜੀ ਕਲਾਸ ਚ ਉਹਦੇ? ਪੰਜ ਵੀ ਅੜ ਗਈ। ਤੂੰ ਵੀ? ਮੈਂ ਛੋਟੀ ਕਲਾਸ ਚ। ਕਿਹੜੀ ਚ? ਪੜਦਾ ਏ? ਇਹ ਵੀ ਨਹੀਂ ਜਾਂਦਾ? ਪੜਦਾ ਹੈ ਜਾਂ ਜਾਂਦਾ ਨਹੀਂ। ਅਸਰਤਰ ਨਾ ਗਿਆ ਖਲਪੀ ਤਈ ਆ ਗਿਆ ਜੀ। ਦਲਪੀ ਤਈ ਦਲਪੀ ਤਰਾ ਕੀ ਨਾਮ ਉਥ? ਮੇਰਾ ਨਾਮ ਰਾਜਵੀਰ। ਰਾਜਵੀਰ ਸਾ ਕੁੜੀ ਆ ਆਪਣੇ ਕਿਵੇਂ ਬਣੀ ਤਰਾ ਲਾ ਗਿਆ? ਅੰਕਾ ਜੀ ਮੁੰਜੀ ਤੋਂ। ਮੁੰਜੀ ਤੂੰ ਪੜਦੀ ਹੈ? ਅੰਕਾ ਕੀ ਨਹੀਂ ਪੜੀ ਨਹੀਂ ਤੂੰ ਸਕੂਲੇ ਨਹੀਂ ਗਈ? नहीं ਨਹੀਂ ਹੁਣ ਦੋ ਆਪਾਂ ਕਿਹਨੇ ਕਿਹੜਾ ਸਾਲ ਦੇ ਵਿੱਚ ਆਪਾਂ ਮਹੀਨਾ ਕਿਹੜਾ ਚੱਲਦਾ ਪਤਾ ਨਹੀਂ ਤੈਨੂੰ ਪਤਾ ਕਿਹੜਾ ਮਹੀਨਾ ਚੱਲਦਾ ਨਹੀਂ ਸਾਲ ਕਿਹੜਾ ਚੱਲਦਾ ਕੋਈ ਨਹੀਂ ਪੜਿਆ ਸਾਡੇ ਨਹੀਂ ਪੁੱਤ ਛੇ ਕਲਾਸ ਤੋਂ ਪੜ੍ਹੇ ਆ ਤੈਨੂੰ ਪਤਾ ਤੂੰ ਕਿਹੜਾ ਤੇਰਾ ਜਨਮ ਕਿਹੜਾ ਸਾਲ ਚ ਹੋਇਆ ਸੀ ਪੁੱਤ ਕਿੱਥੇ ਕਿੱਥੇ ਨਹੀਂ ਕਿੰਨੇ ਸਾਲਾਂ ਦੀ ਹੋ ਗਈ ਤੂੰ ਅੰਕਾ ਜੀ ਮੈਂ 11 ਸਾਲ ਦੀ 15 ਸਾਲਾਂ ਦੀ ਪਿੱਛੇ
तीन बच्चे चमकौर सिंह चमकौर सिंह तू करी पट्टी कीड़े डर लगे एडा जगन अंकल जी अडे पुत तेन जख्म नहीं लगे देख के डर नहीं लगे तेन नहीं पहला भी करिए पट्टी बापू की पहला तू कर दी कुड़ी की नाम से पुत मनजीत चमकौर सिंह जिंदगी नरक तो बड़ी होगी कीड़े पै गए है शराब तू हजे पी जाने यार वाहगुरु जी का खालसा वाहगुरु जी की फतेह। अज असी खड़े हाँ जी जगराओं तहसील तो जिला लुधियाना तो जगराओं शहर के बिल्कुल जद जड़ा के एक पिंड आ रामगढ़ भुलर तो रामगढ़ भुलर के आए हुए एक परिवार के हालात दिखाने थोनों तो किदा उस परिवार के बच्चे ठंड के किस हालात जिंदगी ज्यों रहे किदा उस घर का जो मेन मैंबर आ चमकौर सिंह कीड़ियां तो खादा जा रहा घर दे विच पिया पिछले ढाई तीन महीनों तो ते बच्चे पिछले ढाई तीन सालों तो करीब अपनी माँ तो बिना क्योंकि माँ भी छड़ के बच्चों चले गए पांच बच्चे आ ते वो किस तरह जिंदगी काटते हैं घर दे विच ना कोई दरवाजा वा आ देख सकते हो तुसीं आ घर आ ते ना मेन डोर आ घर नूं ना बाथरूम नूं दरवाजा कोई कपड़ा टंगिया होया वा ना छत आ बाथरूम ते ते ना इस कमरा वा इक कमरे नूं घर कहा जांदा ना इनू कोई प्रॉपर दरवाजा वा तो एक सिंगल पल्ला लग्या होया बस ये पता नहीं कितों लिया के लाता एक पासे पल्ला ही है ना अंदर कोई लाइट आ तो ना कोई अंदर पखा वा तो ना कोई बिजली का कनैक्शन है इस घर दे विच पर इस घर दे विच बच्चे कितना मूँह बन्नी खड़े आ देख सकते हो चार बच्चे निके निके कि मूंह लपेटे हुए इन्होंने इदा नक् फड़ी बैठे हैगा राजवीर एकम आ ये दिलप्रीत आ ये मनजीत आ एक इन्हों की वड्डी भैन आ मनप्रीत कौर वह धागा फैक्ट्री के काम करती है वह बस के सवेरे ले जाते हैं शाम को छड़ जाते हैं पिंडों पिंडी अगे बसा आ वर्धमान वाले दिन तो वह बच्ची उत्थे काम करती वह भी नवा लगा है जी ये बच्चे पांच बच्चे अपनी मां तो बिना जिंदगी जिंदे ढाई तीन साल पहला इन्होंने मदर इन्हों छड़ के चले गए कारण कारण साढ़े पंजाब दे विच जिहड़ा सरकार वल्लों लीगली नशा बेचा जाता वह सरकार साड़ी होर नशे कहती है नशा वा चिट्टे ने तो जिहड़ा पंजाब साडा बर्बाद किया है ही वह तो पिछले चार पांच साल तो जो नुकसान होया
ਜਿਹੜਾ ਪਿਛਲੇ ਕਰੀਬ ਆਜ਼ਾਦੀ ਤੋਂ ਬਾਅਦ ਹੁਣ ਤੱਕ 70 ਸਾਲਾਂ ਤੋਂ ਜਿਹੜਾ ਸਭ ਤੋਂ ਵੱਧ ਨੁਕਸਾਨ ਕਰ ਰਹੀ ਹੈ ਉਹ ਨਸ਼ਾ ਜਿਹੜੀ ਚੀਜ਼ ਸ਼ਰਾਬ ਜਿਹਨੂੰ ਸਰਕਾਰ ਨਸ਼ਾ ਨਹੀਂ ਮੰਨਦੀ ਜਿਹਦੇ ਤੋਂ ਸਰਕਾਰ ਨੂੰ ਰੈਵਨਿਊ ਆਉਂਦਾ ਜਿਹਦੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਬੜੀਆਂ ਉਹਨਾਂ ਨੇ ਦੁਕਾਨਾਂ ਥਾਂ ਥਾਂ 'ਤੇ ਖੋਲੀਆਂ ਹੋਈਆਂ ਗੁਰੂ ਘਰਾਂ ਦੇ ਬਾਹਰ ਸਕੂਲਾਂ ਦੇ ਨੇੜੇ ਮੰਦਰਾਂ ਦੇ ਨੇੜੇ ਉਹਨਾਂ ਤੋਂ ਸਰਕਾਰ ਨੂੰ ਪ੍ਰੋਫਿਟ ਆਉਂਦਾ ਉਹਨਾਂ ਨੂੰ ਉਹ ਨਸ਼ਾ ਨਹੀਂ ਮੰਨਦੀ ਪਰ ਉਸ ਨਸ਼ੇ ਨੇ ਸ਼ਰਾਬ ਨੇ ਇਸ ਘਰ ਨੂੰ ਪਰਤਿਆ ਸੀ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਸ ਘਰ ਦਾ ਜਿਹੜਾ ਮਾਲਕ ਆ ਉਹ ਕੀੜਿਆਂ ਤੋਂ ਖਾਧਾ ਜਾ ਰਿਹਾ ਇਹ ਪਿਆ ਸਰਦਾਰ ਚਮਕੌਰ ਸਿੰਘ ਚਮਕੌਰ ਸਿੰਘ ਦੇ ਸਿਰ 'ਤੇ ਬੰਨੀ ਹੋਈ ਕੇਸਰੀ ਦਸਤਾਰ ਨੂੰ ਦੇਖ ਕੇ ਤੁਸੀਂ ਸ਼ਾਇਦ ਅੰਦਾਜ਼ਾ ਨਹੀਂ ਲਾ ਸਕਦੇ ਚਮਕੌਰ ਸਿੰਘ ਕਿਹੜੇ ਹਾਲਾਤਾਂ 'ਚੋਂ ਨਿਕਲ ਰਿਹਾ ਪਰ ਬੜੀ ਦੁੱਖ ਦੀ ਗੱਲ ਆ ਵੀ ਇਹ ਵੀਰ ਹੱਥ ਦੇ ਉੱਤੇ ਇਹਦੇ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਸੋਸ਼ਲ ਮੀਡੀਆ 'ਤੇ ਇਹ ਚੀਜ਼ਾਂ ਬੈਨ ਆ ਅਤੇ ਜੇ ਅਸੀਂ ਦਿਖਾਤਾ ਤਾਂ ਉਹਨਾਂ ਨੇ ਵੀਡੀਓ ਸਾਡੀ ਹਿਡਨ ਕਰ ਦੇਣੀ ਹੈ ਬਲੌਕ ਕਰ ਦੇਣੀ ਹੈ ਫੇਸਬੁੱਕ ਨੇ ਪਰ ਇਹਦੀ ਬਾਂਹ ਦੇ ਵਿੱਚ ਕੀੜੇ ਪਏ ਹੋਏ ਆ ਬਾਂਹ ਐਡੀ ਪੂਰੀ ਜ਼ਖਮ ਹੋਈ ਇੱਥੋਂ ਤੋਂ ਲੈ ਕੇ ਇੱਥੇ ਤੀਕਰ ਪੂਰੀ ਬਾਂਹ ਗਲੀ ਹੋਈ ਆ ਇਸੇ ਤਰੀਕੇ ਨਾਲ ਬੰਦਾ ਜ਼ਿੰਦਗੀ ਕੱਟ ਰਿਹਾ ਸ਼ਰਾਬ ਦਾ ਅੱਧੀ ਟਰੱਕ ਡਰਾਈਵਰ ਆ ਸ਼ਰਾਬ ਪੀਣ ਲੈਂਦਾ ਜ਼ਿਆਦਾ ਕਈ ਵਾਰੀ ਤਾਂ ਪਰ ਉਸ ਤੋਂ ਬਾਅਦ ਇਹਨੂੰ ਆਪਣੀ ਹੋਸ਼ੋ ਹਵਾਸ ਨਹੀਂ ਰਹਿੰਦੀ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਿਆ ਪੂਰੀ ਪ੍ਰੋਪਰ ਵਾਈਫ ਇਹਦੀ ਸਭ ਤੋਂ ਵੱਡੀ ਗੱਲ ਤਾਂ ਉਹਦੀ ਉਹ ਤਾਂ ਜ਼ਿੰਮੇਵਾਰ ਇੱਕ ਲੇਡੀ ਸੀਗੀ ਉਹਨੇ ਆਪਣੇ 5 ਬੱਚਿਆਂ ਨੂੰ ਛੱਡ ਕੇ ਉਹ ਚਲੀ ਗਈ 2.5-3 ਸਾਲ ਹੋ ਗਏ ਉਹਦਾ ਪਤਾ ਨਹੀਂ ਕਿੱਥੇ ਨਾ ਤਾਂ ਪੇਕੇ ਪਿੰਡ ਆ ਅਤੇ ਬੱਚੇ ਦਾਦੇ ਨਾਨਕੀ ਵੀ ਗਏ ਸੀ ਉੱਥੇ ਵੀ ਮੰਮੀ ਨਹੀਂ ਮਿਲੀ ਇਹਨਾਂ ਨੂੰ ਵਿਚਾਰਿਆਂ ਨੂੰ ਉੱਥੋਂ ਵੀ ਮੁੜਿਆ ਜੀ ਅਤੇ ਨਿੱਕੇ ਨਿੱਕੇ ਬੱਚੇ ਇਹ ਖੜਾ ਦਿਲਪ੍ਰੀਤ ਇਹ ਆਪਣੇ ਬਾਪ ਦੇ ਪੱਟੀ ਕਰਦਾ ਅਤੇ ਮਨਜੀਤ ਖੜੀ ਹੈ ਇਹ ਪੱਟੀ ਕਰਦੀ ਹੈ ਤੁਸੀਂ ਪੱਟੀ ਕਰਦੇ ਪੁੱਤ ਜਦੋਂ ਪੱਟੀ ਕਰੀ ਸੀ ਬਾਪੂ ਦੇ ਕੀ ਕੀੜੇ ਸੀਗੇ ਵਿੱਚ ਹਾਂਜੀ ਕਿਵੇਂ ਕੱਢੇ ਕੀੜੇ ਤੁਸੀਂ ਤੇਲ ਪਾਤਾ ਜੀ ਕਿੰਨੇ ਕੁ ਨਿਕਲੇ ਕੀੜੇ ਫਿਰ ਬਹੁਤ ਨਿਕਲੇ ਹਾਂਜੀ ਠੀਕ ਹੈ ਪੁੱਤ ਤੇ ਤੂੰ ਕੱਢੇ ਕੀੜੇ ਜਾਂ ਭੈਣ ਨੇ ਕੱਢੇ ਤੇਰੀ ਨੇ ਮੈਂ ਕੱਢੇ ਤੂੰ ਕੱਢੇ ਤੂੰ ਸਕੂਲੇ ਜਾਂਦਾ ਪੁੱਤ ਨਹੀਂ ਕਿਹੜੀ ਕਲਾਸ 'ਚ ਪੜ੍ਹਦਾ ਸੀ ਪਹਿਲਾਂ ਤੂੰ ਪੰਜਵੀਂ 'ਚ ਹਟ ਗਿਆ ਦਿਲਪ੍ਰੀਤ ਤੇਰੇ ਨਾਲ ਦਿਲਪ੍ਰੀਤ ਹੈ ਤੂੰ ਇੱਕ ਕੰਮ ਤੂੰ ਕਿਹੜੀ ਕਲਾਸ 'ਚ ਪੜ੍ਹਦਾ ਪੁੱਤ ਮੈਂ ਪਹਿਲੀ 'ਚ ਪਹਿਲੀ 'ਚ ਪੜ੍ਹਦਾ ਤੂੰ ਪਾਪੇ ਦੇ ਕੀੜੇ ਕੱਢੇ ਕਦੇ ਕੱਢਣੀ ਤੂੰ ਹਾਂ ਤੂੰ ਬਈ ਸ਼ਿਰਾ ਤੇਰਾ ਕੀ ਨਾਮ ਮੇਰਾ ਨਾਮ ਰਾਜਵੀਰ ਰਾਜਵੀਰ ਤੂੰ ਕਿਹੜੀ ਕਲਾਸ 'ਚ ਪੜ੍ਹਦਾ ਰਾਜਵੀਰ ਇਹ ਸਾਰਾ ਕੁਝ ਤੇਜ਼ ਆ ਜੀ ਇਹ ਜਾਂਦਾ ਨਾਲ ਇਹਦੇ ਆਪਦੇ ਡੈਡੀ ਦੇ ਅਤੇ ਇਹ ਬੱਚੇ ਵੀ 5-6 ਵਿੱਚ ਪੜ੍ਹਦੇ ਸੀ ਇਹਦੀ ਪੜ੍ਹਾਈ ਵੀ ਬੰਦ ਹੋ ਜਦੋਂ ਮਾਂ ਘਰ ਛੱਡ ਕੇ ਚਲੇ ਗਈ ਹੈ ਨਾ ਬੱਚਿਆਂ ਨੂੰ ਕਿਹਨੇ ਤਿਆਰ ਕਰਨਾ ਕਿਹਨੇ ਕੱਪੜੇ ਬਦਲਣੇ ਆ ਕਿਹਨੇ ਸਕੂਲ ਭੇਜਣਾ ਕਿਹਨੇ ਕਿਤਾਬਾਂ ਚੈੱਕ ਕਰਨੀਆਂ ਇਹ ਬੰਦਾ ਟਰੱਕ ਡਰਾਈਵਰ ਆਪ ਟਰੱਕਾਂ ਦੇ ਉੱਤੇ ਜ਼ਿੰਦਗੀ ਟਰੱਕ ਡਰਾਈਵਰਾਂ ਦੀ ਤੁਸੀਂ ਸਮਝ ਸਕਦੇ ਹੋ ਸਾਡੇ ਪੰਜਾਬ 'ਚ ਕਿੱਦਾਂ ਦੀ ਹੈ ਵੀ ਸਵੇਰ ਤੋਂ ਸ਼ਾਮ ਤੱਕ ਟਰੱਕਾਂ ਦੇ ਵਿੱਚ ਜ਼ਿੰਦਗੀ ਦਿੱਲੀ ਤੋਂ ਗੁਹਾਟੀ ਕਿੱਥੇ ਕਿੱਥੇ ਜਾਂਦੇ ਨੇ ਕਈ ਕਈ ਮਹੀਨਾ ਮੁੜਦਾ ਨਹੀਂ ਪਿੱਛੇ ਅਤੇ ਇੱਕ ਜ਼ਿਆਦਾਤਰ ਸਾਡੇ ਟਰੱਕ ਡਰਾਈਵਰਾਂ ਦੇ ਉੱਤੇ ਟੈਗ ਲੱਗਿਆ ਹੋਇਆ ਨਸ਼ੇ ਦਾ ਵੀ ਉਹ ਨਸ਼ਾ ਕਰਦੇ ਨੇ ਪਰ ਉਹ ਆਪਣਾ ਇੱਕ ਘਰ ਵੀ ਪਾਲਦੇ ਨੇ ਨਾਲ ਦੀ ਨਾਲ ਪਰ ਚਮਕੌਰ ਸਿੰਘ ਕਿਤੇ ਨਾ ਕਿਤੇ ਇਸ ਗੱਲ ਤੋਂ ਵਾਂਝਾ ਰਹਿ ਗਿਆ ਕਿਤੇ ਨਾ ਕਿਤੇ ਇਸ ਗੱਲ ਤੋਂ ਖੁੰਝ ਗਿਆ ਪਰਿਵਾਰ ਵੀ ਨਹੀਂ ਪਾਲ ਹੋਇਆ 5 ਬੱਚੇ ਆ ਇਸ ਟਾਈਮ ਠੰਡ ਦੇ ਵਿੱਚ ਦੇਖੋ ਕਿੱਦਾਂ ਦੇ ਕੱਪੜੇ ਪਾਏ ਆ ਬੱਚਿਆਂ ਦੇ ਇੰਨੀ ਠੰਡ ਆ ਕੜਾਕੇ ਦੀ ਸਾਡੇ ਆਪਦੇ ਪੈਰ ਠਰਦੇ ਇਸ ਟਾਈਮ ਬੂਟ ਪਾਉਣ ਤੋਂ ਬਾਅਦ ਅੱਜ ਪੂਰੀ ਠੰਡ ਦਾ 5 ਟੈਂਪਰੇਚਰ ਸੀਗਾ ਅੱਜ ਇੱਥੋਂ ਲੁਧਿਆਣੇ ਦਾ ਸਾਡੇ ਸਵੇਰ ਦਾ ਅਤੇ ਬੱਚਿਆਂ ਦੇ ਵਿਚਾਰਿਆਂ ਨੇ ਕੱਪੜੇ ਕਿੱਦਾਂ ਫਟੇ ਪੁਰਾਣੇ ਪਾਏ ਹੋਏ ਆ ਅਤੇ ਕਿੱਦਾਂ ਦੀ ਜ਼ਿੰਦਗੀ ਜਿਉਂਦੇ ਆਹ ਕਮਰਾ ਇੱਕ ਇਸ ਕਮਰੇ ਦੇ ਵਿੱਚ 5 ਬੱਚੇ ਅਤੇ 6ਵਾਂ ਚਮਕੌਰ ਸਿੰਘ ਪੈਂਦਾ ਚਮਕੌਰ ਸਿੰਘ ਦੇ ਤਾਂ ਅੰਦਰੋਂ ਨਿੱਘ ਬਹੁਤ ਆਉਂਦਾ ਇਹਨੂੰ ਤਾਂ ਕਿਉਂਕਿ ਇਹ ਹੁਣ ਸਵੇਰੇ ਉੱਠਿਆ ਸੀ ਅੱਜ ਇਹਨੇ ਛੋਟੇ ਬੱਚੇ ਨੂੰ ਚੱਕਿਆ ਨਾਲ ਲੈ ਕੇ ਆਲੇ ਦੁਆਲੇ ਦੇ ਪਿੰਡਾਂ 'ਚ ਜਾਂ ਟਰੱਕ ਯੂਨੀਅਨ ਚਲੇ ਜਾਂਦਾ ਉੱਥੋਂ ਪੈਸੇ ਮੰਗ ਕੇ ਲੈ ਆਉਂਦਾ ਕੋਈ 100 ਦੇ ਦਿੰਦਾ ਕੋਈ 50 ਦੇ ਦਿੰਦਾ ਕੋਈ 200 ਦੇ ਦਿੰਦਾ ਕਿੰਨੇ ਰਾਜਵੀਰ ਪੈਸੇ ਕਿੰਨੇ ਇਕੱਠੇ ਹੋਏ ਸੀ ਪਤਾ ਨਹੀਂ ਸਵੇਰੇ ਤੂੰ ਗਿਆ ਡੈਡੀ ਨਾਲ 300 ਲਿਆਂਦਾ ਕੀ ਲਿਆ 300 ਦਾ ਫਿਰ ਡੈਡੀ ਨੇ ਦੋ ਬੋਤਲਾਂ ਪੀ ਲਈਆਂ ਦੋਨੇ ਹੈਂ ਇੱਕ ਪੀਤੀ ਆ ਤੇ ਦੂਜੀ ਸਿਰਾਣੇ ਥੱਲੇ ਰੱਖੀ ਹੋਈ ਨੇ ਤੇ ਜਿਹੜੀ ਪੀਤੀ ਉਹ ਕਿੱਥੇ ਪਈ ਬੋਤਲ ਲਿਆ ਚੱਕ ਕੇ ਤਾਂ ਦੇਖੋ ਬੱਚਿਆਂ ਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਦੇਖੋ ਆ ਬੋਤਲ ਇਹਦੇ ਬਾਪੂ ਨੇ ਸਵੇਰੇ ਹੁਣ ਟਾਈਮ ਕੀ ਹੋਇਆ 4 ਵਜੇ ਆ 4 ਵਜੇ ਤੀਕਰ ਇੱਕ ਬੋਤਲ ਪੰਜਾਬ ਲਿਖਿਆ ਉੱਤੇ ਕਿੰਨਾ ਸੋਹਣਾ ਪੰਜਾਬ ਆ ਸਾਡਾ ਦੇਖੋ ਪੰਜਾਬ ਖਾਸਾ ਮੋਟਾ ਸੰਤਰਾ ਇਹ ਸਪੈਸ਼ਲੀ ਮੋਟਾ ਸੰਤਰਾ ਲੈ ਕੇ ਪੀਂਦਾ ਬਾਈ ਇਹ ਅਤੇ ਇਹ ਨਾ
ਇਹਨਾਂ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟਣ ਦੇ ਬਾਵਜੂਦ ਵੀ ਬੰਦਾ 300 ਰੁਪਏ ਲੋਕਾਂ ਤੋਂ ਮੰਗ ਕੇ ਵੀ ਸ਼ਰਾਬ ਪੀਂਦਾ। ਯਾਨੀ ਕਿੰਨੀ ਅਡਿਕਸ਼ਨ ਆ ਸ਼ਰਾਬ ਦੀ। ਇਹ ਉਹਦਾ ਕਸੂਰ ਨਹੀਂ ਹੈਗਾ, ਇਹ ਕਸੂਰ ਸਾਡੀਆਂ ਸਰਕਾਰਾਂ ਦਾ, ਸਾਡੇ ਸਿਸਟਮ ਦਾ ਵਾ। ਇਹ ਸਾਨੂੰ ਇਸ ਦੇਖਣੀ ਚਾਹੀਦੀ ਹੈ, ਸੋਚਣੀ ਚਾਹੀਦੀ ਹੈ ਚੀਜ਼ ਵੀ ਕਿੰਨੇ ਗਰੀਬ ਪਰਿਵਾਰ, ਕਿੰਨੇ ਪਰਿਵਾਰ ਇਸ ਸ਼ਰਾਬ ਨੇ ਖਤਮ ਕਰਤੇ। ਕਿੰਨੀ ਵਾਰ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ ਬਾਈ ਤੁਸੀਂ ਸ਼ਰਾਬ ਛਡਾਉਣ ਦੀ, ਜਾਂ ਕਿੰਨੇ ਇਹਨੇ ਘਰ ਕਾਹਦੇ ਕਰਕੇ ਪੱਟਿਆ ਗਿਆ ਸਾਰਾ, ਤੁਸੀਂ ਇਹਨੂੰ ਕਹਿੰਦੇ ਹੋ ਸ਼ਰਾਬ ਕਰਕੇ, ਸ਼ਰਾਬ ਨਹੀਂ ਛੱਡਦਾ। ਤੇ ਸ਼ਰਾਬ ਛਡਾਊ ਵੀ ਕਿਵੇਂ? ਚਲੋ ਮੰਨ ਲਓ ਪਰਿਵਾਰ, ਮੰਨ ਲਓ ਕੋਈ ਚਿੱਟਾ ਲਾਉਂਦਾ ਤੇ ਉਹਨੂੰ ਤਾਂ ਬੰਦਾ ਛਡਾ ਦੂਗਾ, ਇੱਥੋਂ ਚੱਕ ਕੇ ਪਹਿਲਾਂ ਰਾਸ਼ਤੇਦਾਰੀ ਛੱਡਿਆ ਆਉਂਦਾ, ਚੱਲ ਵੀ 2 ਮਹੀਨੇ 6 ਮਹੀਨੇ ਆਪਣੇ ਮਾਮੇ ਕੋਲ ਰਹੂਗਾ, ਉੱਥੇ ਚਿੱਟਾ ਮਿਲਣਾ ਨਹੀਂ, ਛੁੱਟ ਜੂ। ਤੇ ਇੱਥੇ ਤਾਂ ਪੰਜਾਬ ਜਿੱਥੇ ਮਰਜ਼ੀ ਛੱਡਿਆ, ਹਰੇਕ ਕੋਨੇ ਤੇ ਹਰੇਕ ਥਾਂ ਤੇ ਠੇਕਾ ਵਾ। ਕਿੱਥੋਂ ਬੰਦੇ ਨੂੰ ਪਰਿਵਾਰ ਵੀ ਸੁਧਾਰ ਲਊਗਾ ਜੇ ਥਾਂ ਥਾਂ ਤੇ ਸ਼ਰਾਬ ਮਿਲਦੀ ਆ? ਨਿੱਕੇ ਨਿੱਕੇ ਬੱਚੇ ਦੇਖੋ, ਆ ਸ਼ਰਾਬ ਦੀ ਬੋਤਲ ਲਈ ਖੜਾ ਜਵਾਕ ਵਿਚਾਰਾ, ਆਪਣੇ ਬਾਪ ਦੇ ਨਾਲ ਗਿਆ ਸੀ ਠੰਡ ਦੇ ਵਿੱਚ, ਇਹਨੂੰ ਬੂਟ ਨਹੀਂ ਲੈ ਕੇ ਦਿੱਤੇ, ਆਪਦੇ ਪੱਟੀ ਨਹੀਂ ਕਰਾਈ, ਉਹਨੇ ਆਪਣਾ ਇਲਾਜ ਨਹੀਂ ਕਰਾ ਰਿਹਾ, ਪਰ ਉਹ ਬੋਤਲ ਪੀ ਰਿਹਾ। 10 ਰੁਪਏ ਮੰਗਦਾ ਸੀ, ਤੂੰ ਮੰਗਦਾ ਹੀ ਪਿਆ ਡੈਡੀ ਤੋਂ, ਦਿੱਤੇ ਤੈਨੂੰ? ਦਿੱਤੇ ਨਹੀਂ, ਮੈਂ ਬੱਚੇ ਨੂੰ 10 ਰੁਪਏ ਨਹੀਂ ਦਿੱਤੇ। ਪਰ ਇੰਨੀ ਅਡਿਕਸ਼ਨ ਆ ਸ਼ਰਾਬ ਦੀ, ਇੰਨੀ ਜ਼ਿਆਦਾ ਇੱਕ ਬਿਮਾਰੀ ਹੈ ਜੀ ਇਹ ਸ਼ਰਾਬ। ਇੱਕ ਨਸ਼ਾ ਨਹੀਂ ਰਹਿ ਜਾਂਦਾ, ਜਦੋਂ ਬੰਦਾ ਇਹਦਾ ਆਦੀ ਹੋ ਜਾਂਦਾ ਨਾ, ਉਸ ਤੋਂ ਬਾਅਦ ਤਾਂ ਇੱਕ ਬਿਮਾਰੀ ਹੈ, ਜਿਵੇਂ ਕੈਂਸਰ ਕਹਿ ਦਿੰਦੇ ਆਪਾਂ ਬਿਮਾਰੀ ਆ, ਵੀ ਉਹਦਾ ਇਲਾਜ ਨਹੀਂ ਹੈਗਾ, ਲਾ ਇਲਾਜ ਆ, ਉੱਦਾਂ ਹੀ ਸ਼ਰਾਬ ਵੀ ਇਹੀ ਬਿਮਾਰੀ ਹੈ ਕਿ ਇਹਦਾ ਕੋਈ ਇਲਾਜ ਨਹੀਂ ਹੈਗਾ, ਇਹਦਾ ਇੱਕੋ ਇੱਕ ਇਲਾਜ ਆ ਜੀ। ਪੰਜਾਬ ਦੇ ਵਿੱਚ ਸ਼ਰਾਬ ਨੂੰ ਬੰਦ ਕਰਨਾ ਚਾਹੀਦਾ, ਨਹੀਂ ਤਾਂ ਇੱਦਾਂ ਦੇ ਬੱਚੇ ਨਿੱਕੇ ਨਿੱਕੇ ਪਤਾ ਨਹੀਂ ਕਿੰਨੇ ਜਤੀਮ ਹੋ ਗਏ ਆ। ਜਤੀਮ ਤੋਂ ਵੀ ਮਾੜਾ ਹਾਲ ਆ, ਜਿਉਂਦਾ ਵਾ, ਜਿਉਂਦਾ ਮਰਿਆ ਤੋਂ ਵੀ ਬਦਤਰ। ਆ ਜਾਓ ਪੁੱਤ, ਆਇਆ ਉਰੇ, ਆਇਆ ਰਾਜੇ, ਲੈ ਆ। ਬੱਚੇ ਕਿੱਦਾਂ ਨੱਕ ਤੇ ਅੰਦਰ ਇੰਨੀ ਸਮੈਲ ਆਉਂਦੀ, ਇੱਥੇ ਜਦੋਂ ਅੰਦਰ ਵੜਦੇ ਆ ਨਾ ਕਮਰੇ 'ਚ, ਇੱਕ ਤਾਂ ਵੈਂਟੀਲੇਟਰ ਦਾ ਕੋਈ ਸਿਸਟਮ ਨਹੀਂ ਹੈਗਾ, ਕੋਈ ਵਿੰਡੋ ਨਹੀਂ ਹੈਗੀ, ਇੱਥੇ ਇਕੱਲਾ ਦਰਵਾਜ਼ਾ ਹੀ ਆ, ਅਤੇ ਇੰਨੀ ਗੰਦੀ ਸਮੈਲ ਆਉਂਦੀ ਹੈ। ਇਸੇ ਗੰਦੀ ਸਮੈਲ 'ਚ ਬੱਚੇ ਵਿਚਾਰੇ ਸੌਂਦੇ ਆ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਪ੍ਰਕਾਸ਼ ਹੋਇਆ ਹੋਇਆ, ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਪੁੱਤ, ਗੁਰਦੁਆਰਾ ਉੱਥੋਂ ਪ੍ਰਸ਼ਾਦਾ ਲੈ ਕੇ ਆਉਂਦੇ, ਉੱਥੋਂ ਪ੍ਰਸ਼ਾਦਾ ਲੈ ਕੇ ਆਏ ਆ ਬੱਚੇ, 2-3 ਦਿਨ ਹੋ ਗਏ ਹੁਣ, ਉੱਥੇ ਹੀ ਚੱਲਦੀ ਹੈ ਰੋਟੀ ਸਬਜ਼ੀ ਦਾਲ, ਅਤੇ ਘਰ 'ਚ ਕੋਈ ਰਾਸ਼ਨ ਨਹੀਂ ਹੈਗਾ, ਡੱਬੇ 'ਚ ਨਾ ਖੰਡ ਆ ਨਾ ਬੱਤੀ ਆ, ਨਾ ਕਿਤੋਂ ਦੁੱਧ ਆਉਂਦਾ, ਅਤੇ ਨਾ ਕੋਈ ਬਿਜਲੀ ਦਾ ਬਿੱਲ, ਨਾ ਬਿਜਲੀ ਦਾ ਕੋਈ ਉਹ ਆ। ਸਰਕਾਰਾਂ ਸਾਨੂੰ ਆਟਾ ਦਾਲ ਦਿੰਦੀਆਂ ਫ੍ਰੀ 'ਚ, ਆਟਾ ਦਾਲ ਦੀ ਸਕੀਮ ਚੱਲਦੀ ਹੈ, ਸਾਨੂੰ ਕੀ ਚਾਹੀਦਾ? ਇਲਾਜ। ਆਟਾ ਦਾਲ ਤਾਂ ਆਪ ਵੀ ਕਮਾ ਲੈਣਗੇ ਬੰਦੇ, ਬੱਚੇ ਵੀ ਇੰਨੇ ਕੁ ਜੋ ਕਿ ਹੈਗੇ, ਇਹਨਾਂ ਦੀ ਭੈਣ ਆ ਜਿਹੜੀ ਵੱਡੀ ਕੰਮ 'ਤੇ ਜਾਂਦੀ ਹੈ, ਆ ਨਿੱਕੇ ਨਿੱਕੇ ਬੱਚੇ ਵੀ ਇੱਥੇ ਰੇਹੜੀਆਂ 'ਤੇ ਲੱਗ ਜਾਂਦੇ ਕੰਮ ਕਰਨ। ਦੁੱਖ ਦੀ ਗੱਲ ਇਸ ਦੀ ਆ ਵੀ ਸਾਡਾ ਸਿਸਟਮ ਅਤੇ ਸਮਾਜ ਹੈ ਕਿੱਥੇ ਆ, ਸਾਡੇ ਕਿੱਥੇ ਨੇ ਉਹ ਮੋਹਦਵਾਰ ਮੋਢੀ ਜਿਹੜੇ MLA ਇੱਥੋਂ ਦੇ MP, ਕਿੱਥੇ ਨੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਦੇ ਮੈਂਬਰ, ਗੁਰਦੁਆਰਾ ਕਮੇਟੀ ਕਿੱਥੇ ਆ? ਠੀਕ ਆ ਚਮਕੌਰ ਸਿੰਘ ਦੀਆਂ ਗਲਤੀਆਂ, ਚਮਕੌਰ ਸਿੰਘ ਗਲਤ ਆ ਬੰਦਾ, ਪਰ ਇਹ ਬੱਚਿਆਂ ਦਾ ਕੀ ਕਸੂਰ ਆ? ਬੱਚੇ ਤਾਂ ਕਿਸੇ ਦੇ ਵੀ ਹੋ ਸਕਦੇ ਆ, ਇਹ ਤਾਂ ਰੱਬ ਦੇ ਰੂਪ ਆ, ਇਹਨਾਂ ਨੂੰ ਤਾਂ ਬੱਚਿਆਂ ਨੂੰ ਤਾਂ ਅਸੀਂ ਰੱਬ ਦਾ ਰੂਪ ਕਹਿੰਦੇ ਹਾਂ, ਇਹਨਾਂ ਦਾ ਕੀ ਕਸੂਰ ਆ? ਨਿੱਕੇ ਨਿੱਕੇ ਬੱਚਿਆਂ ਦਾ ਨੱਕ 'ਤੇ ਹੱਥ ਰੱਖੀ ਖੜਿਆ ਵਿਚਾਰੇ, ਗੰਦੀ ਸਮੈਲ ਆਉਂਦੀ ਆ, ਇਸ ਉਮਰ 'ਚ ਇਹਨਾਂ ਨੂੰ ਬਾਪ ਦੇ ਕੀੜੇ ਕੱਢਣੇ ਪੈਂਦੇ ਆ ਨਿੱਕੇ ਨਿੱਕੇ ਬੱਚਿਆਂ ਨੂੰ, ਅਤੇ 10 ਰੁਪਏ ਮੰਗੇ ਨਹੀਂ ਦਿੰਦਾ ਉਹੀ ਬਾਪ ਲੋਕਾਂ ਤੋਂ ਮੰਗ ਕੇ ਲਿਆਉਂਦਾ। ਸ਼ਰਾਬ ਦੀ ਇੱਕ ਬੋਤਲ ਪੀ ਲਈ ਆ, ਇੱਕ ਸਿਰਹਾਣੇ ਰੱਖੀ ਹੋਈ ਆ, ਕਿਹੜਾ ਕਸੂਰ ਆ ਇਹ? ਕੌਣ ਕਸੂਰਵਾਰ ਆ ਇਹਦਾ ਜੀ? ਚਮਕੌਰ ਸਿੰਘ ਜਾਂ ਚਮਕੌਰ ਸਿੰਘ ਦੀ ਵਾਈਫ ਜਿਹੜੀ ਛੱਡ ਕੇ ਚਲੇ ਗਈ ਆ, ਜਾਂ ਇਹਦੇ ਆ ਬੱਚੇ ਜਿਹੜੇ ਨਿੱਕੇ ਨਿੱਕੇ ਇਸ ਘਰ 'ਚ ਜਿਨ੍ਹਾਂ ਨੇ ਜਨਮ ਲਿਆ ਵਾ, ਜਾਂ ਇਸ ਪਿੰਡ ਦੇ ਵਾਸੀ, ਜਾਂ ਕੌਣ ਇਹਦਾ ਜ਼ਿੰਮੇਵਾਰ? ਜ਼ਿੰਮੇਵਾਰ ਸਾਡੀਆਂ ਸਰਕਾਰਾਂ ਵਾ ਜੀ, ਸਾਡਾ ਸਿਸਟਮ ਆ। ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਬਣ ਜਾਵੇ ਉਹਨੂੰ ਕੋਈ ਫਰਕ ਨਹੀਂ ਕਿਸੇ ਨੂੰ ਵੀ, ਇੱਦਾਂ ਹੀ ਚੱਲਦਾ ਬਸ, ਪਰ ਡੰਡਾ ਉਹੀ ਰਹਿੰਦਾ ਵਾ, ਡੰਡਾ ਫੜਨ ਵਾਲਾ ਹੱਥ ਬਦਲ ਜਾਂਦਾ ਬਸ, ਸਾਨੂੰ ਉਹਨਾਂ ਡੰਡਿਆਂ ਨਾਲ ਉੱਦਾਂ ਹੀ ਕੁੱਟਿਆ ਜਾਂਦਾ, ਸਿਰਫ ਹੱਥ ਬਦਲਦੇ ਆ। ਅਤੇ ਇਸ ਕਰਕੇ ਸਾਡੀ ਬੇਨਤੀ ਆ ਵੀ ਸਾਨੂੰ ਖੁਦ ਨੂੰ ਇੰਨਾ ਸਕਸ਼ਮ ਹੋਣਾ ਪੈਣਾ, ਖੁਦ ਨੂੰ ਸਾਨੂੰ ਆਪ ਇੰਨਾ ਜ਼ਿੰਮੇਵਾਰ ਹੋਣਾ ਪੈਣਾ, ਖੁਦ ਨੂੰ ਸਾਨੂੰ ਆਪ ਜਾਗਰੂਕ ਹੋਣਾ ਪੈਣਾ। ਇਸ ਟਾਈਮ ਕ੍ਰਾਂਤੀ ਦੀ ਲੋੜ ਆ ਪੰਜਾਬ ਦੇ ਵਿੱਚ, ਜਿਹੜੀ ਅਸੀਂ ਉਸ ਕ੍ਰਾਂਤੀ ਦੀ ਗੱਲ ਕਰਦੇ ਹਾਂ ਜਿਹੜੀ ਭਗਤ ਸਿੰਘ ਉਹਨਾਂ ਨੇ ਸੋਚੀ ਸੀ। ਉਹਨਾਂ ਨੇ 72-77 ਸਾਲ ਪਹਿਲਾਂ ਫਾਂਸੀਆਂ 'ਤੇ ਚੜ੍ਹ ਕੇ, ਪਰ ਸਾਨੂੰ ਆਜ਼ਾਦ ਨਹੀਂ ਕਰਾ ਸਕੇ, ਗੋਰੇ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਕੇ ਕਾਲਿਆਂ ਦੇ ਪੱਲੇ ਪਾ ਗਏ ਆ। ਕਾਲੇ ਸਾਡੇ ਇੰਨੇ ਭੇਤੀ ਆ ਕਿਉਂਕਿ ਸਾਡੇ ਵਿੱਚ ਹੀ ਰਹਿੰਦੇ ਆ, ਸਾਡੇ ਨਾਲ ਹੀ ਰਹਿੰਦੇ ਆ, ਅਤੇ ਉਹ ਸਾਡੀ ਹਰ ਨਬਜ਼ ਨੂੰ ਜਾਣਦੇ ਆ ਵੀ ਇਹਨਾਂ ਨੂੰ ਕਿੱਦਾਂ ਗੁਲਾਮ ਬਣਾ ਕੇ ਰੱਖਣਾ। ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਸਾਨੂੰ ਇਸ ਤਰੀਕੇ ਨਾਲ ਗੁਲਾਮ ਬਣਾਉਂਦਾ, ਸਾਨੂੰ ਆਟਾ ਦਿੰਦਾ ਉਹ ਫ੍ਰੀ 'ਚ, ਰੋਟੀ ਖਾਣ ਲਈ ਦਾਲ ਦਿੰਦਾ ਸਾਨੂੰ ਉਹ ਫ੍ਰੀ 'ਚ, ਪ੍ਰਸ਼ਾਦਾ ਛਕਣ ਲਈ ਬਿਜਲੀ ਦਿੰਦਾ ਸਾਨੂੰ ਉਹ ਫ੍ਰੀ, ਪੱਖਾ ਲਾ ਕੇ ਪੈਣ ਲਈ ਸਾਨੂੰ ਨਾ ਨੌਕਰੀ ਦਿੰਦਾ,
ਨਾ ਸਾਨੂੰ ਐਜੂਕੇਸ਼ਨ ਦਿੰਦਾ ਤੇ ਨਾ ਸਾਨੂੰ ਹੈਲਥ ਦਿੰਦਾ ਤਿੰਨ ਚੀਜ਼ਾਂ ਦੀ ਲੋੜ ਆ ਪੁੱਤ ਕੀ ਹੈ ਪੁੱਤ ਆ ਬੱਚਾ ਇੰਨਾ ਤੇਜ਼ ਆ ਪੂਰਾ ਇਹ ਡੈਡੀ ਦੇ ਨਾਲ ਜਾਂਦਾ ਆਪਦੇ ਦੇ ਪੁੱਤ ਲੱਭਦਾ ਹੁਣ ਇਸ ਟਾਈਮ ਕਿੱਥੇ ਰੱਖੀ ਹੈ ਪੁੱਤ ਔਰ ਕਿਵੇਂ ਅੱਖਾਂ ਕਰਦਾ ਚਮਕੌਰ ਨੂੰ ਕਹਿੰਦਾ ਕੀ ਰਹਿਣਾ ਕੀ ਰਹਿਣਾ ਬਈ ਦੱਸ ਚਮਕੌਰ ਨੂੰ ਦੱਸ ਦੇ ਕੀ ਰਹਿਣਾ ਪੁੱਤ बच्चों बूट है नी इस घर बच्चों प्यार देने वाली मां भी है नी पर इस घर पंजाब सरकार वालों दिलती हुई शराब दियां बोतलां भरियां पईयां पाकिस्तान ने थोड़ी पीनी है ना देखो तो कितना सोहना घेर है पंजाब मोटा संतरा केमिकल निरा केमिकल ऐसे बंदे पीपी मरी जांदे आ ना तो इन्हों की कोई मात्रा चैक करने वाला ना इन्हों की कोई परसेंटेज चैक करने वाला भी किन्ने परसेंट से बनी है किड़े गंदे पानी में बनाई जाते हैं फैक्ट्रिया च दसते हैं लोग भी उत्थे जाके बंदा एक बार गेड़ा कढ़िया वे जिहड़ियां फैक्ट्रिया च बनती है बंदा शराब ही नहीं पींदा पर चमकौर सिंह करके पता नहीं किन्ने लोग हर रोज शराब की भेट चढ़ जाते हर रोज किन्ने लोग मरते ने शराब ज्यौंदे भी मरिया तो बदतर ने इस बंदे के कीड़े पे हुए हाथ के बच्चे तस रहा इलाज नहीं हो रहा चमकौर सिंह इलाज नहीं हो रहा तेरे तो की होया तेनू दस कीड़े पे हुए कदो की हो गया सट लगी सी किन्ना टाइम हो गया तीन महीने हो गए तीन महीने घर वाली कित्थे तेरी चमकौर घर वाली दे पता नहीं ते कित्थे कित्थे नहीं बच्चे किन्ने तेरे चमकौर सिंह पांच बच्चे तेरे ठीक है ठीक है ते किन्ने की नाम है बच्चों का पता नाम तेन नाम की है बच्चों का बच्चों का नाम की नाम है दस पता नाम है बोल ना की है बच्चों के नहीं जी मैं नहीं बच्चों के नाम नहीं दस सकता ਵਾਹਿਗੁਰੂ ਵਾਹਿਗੁਰੂ ਆ ਦੇਖੋ ਇਹ ਬਾਪ ਆ ਜੀ ਸਾਡੇ ਪੰਜਾਬ ਦੇ ਇਹਨਾਂ ਦੇ ਨਾਂ ਤੇ ਕੀ ਸਮਝਾਈਏ ਇਹਨਾਂ ਨੂੰ ਜੀ ਦੱਸੋ ਕੀ ਕਹੀਏ ਲੋਹੜੀਆਂ ਤੇ ਨੱਚਦਾ ਰਿਹਾ ਬੱਚਿਆਂ ਦੇ ਵੀ ਮੇਰੇ ਮੁੰਡਾ ਹੋਇਆ ਲੋਹੜੀ ਤੇ ਸ਼ਰਾਬ ਪੀਤੀ ਉਹਨੇ ਰੱਜ ਕੇ ਵੀ ਇੱਕ ਮੂੰਹ ਗਿਆ ਜੇ ਇੱਕ ਦਿਲਪ੍ਰੀਤ ਹੋ ਗਿਆ ਇੱਕ ਰਾਜਵੀਰ ਹੋ ਗਿਆ ਹਾਂ ਤੇ ਨਾਂ ਨਹੀਂ ਪਤਾ ਇਹਨਾਂ ਨਾਂ ਨੱਚ ਨਹੀਂ ਹੈ ਤੂੰ ਛੱਡਣਾ ਨਹੀਂ ਚਾਹੁੰਦਾ ਸ਼ਰਾਬ ਚਮਕੌਰ ਉਹ ਚਮਕੌਰ ਸਿਆ ਸ਼ਰਾਬ ਛੱਡਣੀ ਚਾਹੁੰਦਾ ਤੂੰ ਛੁੱਟਦੀ ਨੀ ਕੀ ਚਾਹੁੰਦਾ ਤੂੰ ਵਿੱਚ ਕੀ ਸਰੀਰ ਟੁੱਟਣ ਲੱਗ ਜਾਂਦਾ ਫਿਰ ਹੈਂ ਉਹ ਚਮਕੌਰ ਸਿਆ ਪੀਨਾ ਹੀ ਤੂੰ ਮੋਟਾ ਸੰਤਰੇ ਪੀਨਾ ਕਿੰਨੇ ਸਾਲ ਹੋ ਗਏ ਪੀਂਦੇ ਨੂੰ ਤੂੰ ਛੱਡਣੀ ਚਾਹੁੰਦਾ ਜੇ ਤੈਨੂੰ ਮੌਕਾ ਦਈਏ ਇਲਾਜ ਕਰਾਈਏ ਤੇਰਾ ਛੱਡ ਦੇਗਾ ਸ਼ਰਾਬ ਬੱਚਿਆਂ ਨੂੰ ਪਾਲੇਗਾ ਆਪਦਿਆਂ ਨੂੰ ਬਣੇਗਾ ਉਹ ਬਾਪ ਜਿਹੜਾ ਚਾਹੀਦਾ ਬੱਚਿਆਂ ਨੂੰ ਬਣੇਗਾ ਪੱਕਾ ਕਿੰਨੀ ਗੰਦੀ ਸਮੈਲ ਆਉਂਦੀ ਹੈ ਇੱਥੋਂ ਤੇਰੇ ਕੋਲ ਕਿੰਨੀ ਗੰਦੀ ਸਮੈਲ ਆਉਂਦੀ ਚਮਕੌਰ ਸਿਆ ਤੈਨੂੰ ਨਹੀਂ ਆ ਰਹੀ ਬੋਤਲ ਪੀਤੀ ਆ ਤੈਨੂੰ ਸਮੈਲ ਕੀ ਆਉਣੀ ਆ ਤੈਨੂੰ ਰਜਾਈ ਦੀ ਵੀ ਲੋੜ ਨਹੀਂ ਗੀ ਤੂੰ ਤਾਂ ਮੈਨੂੰ ਲੱਗਦਾ ਬਿਨਾਂ ਰਜਾਈ ਤੋਂ ਹੀ ਪਿਆ ਹੋ ਅੰਦਰੋਂ ਹੀ ਸੇਕ ਇੰਨਾ ਨਿਕਲਦਾ ਦਸ ਵਾਅਦਾ ਕਰ ਤੇਰਾ ਇਲਾਜ ਕਰਾਵਾਂਗੇ ਤੇਰੀ ਹੈਲਪ ਕਰਾਂਗੇ ਪੂਰਾ ਤੇਰੀ ਘਰ ਦੇ ਵਿੱਚ ਵੀ ਘਰ ਬਿਜਲੀ ਪਾਣੀ ਸਾਰਾ ਕੁਛ ਬਣਵਾ ਕੇ ਦੇਵਾਂਗੇ ਬਾਬਾ ਨਾਨਕ ਕਰਵਾਊਗਾ ਸੰਗਤ ਕਰੂਗੀ ਬੇਨਤੀ ਕਰਾਂਗੇ ਅਸੀਂ ਪਰ ਕੀ ਤੂੰ ਸੁਧਰਨਾ ਚਾਹੁੰਦਾ ਸੁਧਰਨਾ ਚਾਹੁੰਦਾ ਮੈਂ ਮੈਂ ਕਹਿੰਦਾ ਮੈਨੂੰ ਕੋਈ ਇਹੋ ਜਿਹਾ ਬੰਦਾ ਮਿਲੇ ਵੀ ਮੇਰੀ ਮਾਤ ਤਾਂ ਇਹੋ ਜਿਹੀ ਕਰੇ ਮੈਨੂੰ ਜਮਾ ਬੰਦਾ ਬਣਾ ਦੇਵੇ ਤੂੰ ਖੁਦ ਬਣਨਾ ਬੰਦਾ ਬੰਦਾ ਤੈਨੂੰ ਬਣਾਉਣਾ ਨੀ ਮਦਦ ਕਰ ਸਕਦੇ ਬੰਦਾ ਟਰੱਕ ਕਿਵੇਂ ਚਲਾਏਗਾ ਜੇ ਬਾਂਹ ਵੱਢੀ ਗਈ ਰੋਜੀ ਰੋਟੀ ਕਿੱਥੋਂ ਕਮਾਏਗਾ ਫਿਰ ਬਾਂਹ ਵੱਢੀ ਜਾਵੇ ਕੋਈ ਨਾ ਚੌਂਕੀ ਚੌਂਕੀ ਤੇਰਾ ਕਰ ਲਾਂਗੇ ਕਿੰਨੇ ਸਾਲ ਹੋ ਗਏ ਟਰੱਕ ਡਰਾਈਵਰੀ ਨੂੰ ਕਰਦੇ ਨੂੰ 40 ਸਾਲ ਹੋ ਗਏ ਹੋਣੇ ਆ
ਵੱਡਾ ਟਰੱਕ ਚਲਾ ਲੈਣਾ ਹਾਂ ਜੀ ਹਾਂ 10 ਟਾਰੀ ਹੈਵੀ ਲਾਇਸੈਂਸ ਹੈਗਾ ਤੇਰੇ ਕੋਲੇ ਹਾਂ ਦਿੱਲੀ ਕੋ ਉੱਥੇ ਬੰਬੇ ਕੋ ਅਟਕ ਗਿਆ ਸਾਰੇ ਸਾਰੇ ਜਿਹੀ ਮੈਂ ਸਾਰੇ ਗਿਆ ਕਿਤੇ ਕੋਈ ਇਹ ਜੀ ਗੱਲ ਹੀ ਨਹੀਂ ਜਿੱਥੇ ਨਹੀਂ ਗਿਆ ਸਾਡੇ ਘਰਦਿਆਂ ਨੂੰ ਪਤਾ ਚੱਲੋ ਜਿੱਥੇ ਨਹੀਂ ਗਿਆ ਮੈਂ ਘਰਦੇ ਕਿੱਥੇ ਆ ਇਹਨਾਂ ਨੂੰ ਪਤਾ ਚੱਲੋ ਵੱਡੇ ਕਿਆ ਨੂੰ ਬੱਚਿਆਂ ਨੂੰ ਦੇਖ ਕੇ ਬਾਈ ਜੀ ਤਰਸ ਆਉਂਦਾ ਸ਼ਰਮ ਆਉਂਦੀ ਸਾਨੂੰ ਅਸੀਂ ਇਸ ਸਮਾਜ ਦੇ ਰਿਸ਼ਤੇਦਾਰ ਹਾਂ ਇਸ ਸਮਾਜ ਦੇ ਅਸੀਂ ਵੀ ਉਸੇ ਸਮਾਜ ਦੇ ਵਿੱਚ ਜੰਮੇ ਪਲੇ ਹੋਏ ਵੱਡੇ ਹੋਏ ਆ ਜਾ ਵੀਰ ਆਇਆ ਤੂੰ ਵੀ ਆਇਆ ਛੋਟੇ ਵੀਰ ਅਨਮੋਲ ਸਾਡੇ ਛੋਟੇ ਵੀਰ ਦੀ ਵੀ ਟੀਮ ਦੇ ਮੈਂਬਰ ਪਹੁੰਚ ਗਏ ਨੇ ਇੱਥੇ ਤੇ ਇਹ ਬਾਈ ਨੇ ਪਹਿਲਾਂ ਸਾਨੂੰ ਦੱਸਿਆ ਜੀ ਬਾਈ ਕੀ ਨਾਂ ਤੇਰਾ ਗੁਰਪ੍ਰੀਤ ਸਿੰਘ ਬਾਈ ਮੇਰਾ ਸਰਨਾਮ ਹੀ ਆ ਵੀ ਸਾਡਾ ਤੇ ਧੰਨਵਾਦ ਕਰਦੇ ਹਾਂ ਬਾਈ ਨੇ ਵੀਡੀਓ ਬਣਾ ਕੇ ਭੇਜੀ ਇਹੀ ਉਪਰਾਲਾ ਕਰ ਰਿਹਾ ਕਿੱਦਾਂ ਦਾ ਇਹਨੇ ਭਰਾਵਾਂ ਨੇ ਵੀ ਸਾਥ ਦਿੱਤਾ ਪਰ ਕਿੰਨੀ ਕੁ ਮਦਦ ਕਰ ਸਕਦੇ ਕਿ ਬੰਦੇ ਨੂੰ ਬੰਨ ਕੇ ਤਾਂ ਰੱਖਿਆ ਨਹੀਂ ਜਾ ਸਕਦਾ ਤੇ ਆ ਬਾਈ ਸਾਡਾ ਛੋਟਾ ਵੀਰ ਆਇਆ ਵਾ ਅਨਮੋਲ ਦੀ ਟੀਮ ਤੋਂ ਇੱਥੋਂ ਤੇ ਇਹਦਾ ਵੀ ਧੰਨਵਾਦ ਕਰਦੇ ਹਾਂ ਵੀਰ ਤੁਹਾਨੂੰ ਕਿਵੇਂ ਪਤਾ ਲੱਗਿਆ ਸੇਵਾ ਕਰਨ ਵਾਲੇ ਤਾਂ ਹੈਲਪ ਕਰਨ ਵਾਲੇ ਤਾਂ ਬਹੁਤ ਕਰਦੇ ਪਰ ਜਿਹੜਾ ਹੈਲਪ ਹੋਣੀ ਹੈ ਜਿਹੜੇ ਬੰਦੇ ਦੀ ਉਹਦੀ ਹੈਲਪ ਕਿਵੇਂ ਕਰੀਏ ਉਹ ਬੰਦਾ ਤਾਂ ਆਪ ਇਸ ਹਾਲਾਤ ਚ ਵੀ ਉਹ ਬੰਦੇ ਨੂੰ ਚਾਹ ਕੇ ਵੀ ਕੁਛ ਕਰ ਨਹੀਂ ਸਕਦੇ ਹੈਲਪ ਕਰਨ ਉਹਦੇ ਭਰਾ ਵੀ ਸੀਗੇ ਪਿੰਡ ਦੇ ਲੋਕ ਵੀ ਸੀਗੇ ਪਿੰਡ ਦਿਆਂ ਨੇ ਕਿਹੜਾ ਕਿਸੇ ਨੇ ਮਦਦ ਨਹੀਂ ਕੀਤੀ ਉਦੋਂ ਦਾ ਜੇ ਜਿਉਂਦਾ ਫਿਰਦਾ ਬੰਦਾ ਤਾਂ ਪਿੰਡ ਵਾਲਿਆਂ ਦੇ ਸਿਰ ਤੇ ਹੀ ਆ ਪਿੰਡ ਵਾਲੇ ਰੋਟੀ ਪਾਣੀ ਦਿੰਦੇ ਰਹੇ ਬੱਚਿਆਂ ਦੀ ਮਦਦ ਕਰਦੇ ਰਹੇ ਆਂਢ ਗੁਆਂਢ ਦੇ ਲੋਕਾਂ ਨੇ ਮਦਦ ਕੀਤੀ ਇਸੇ ਕਰਕੇ ਬੱਚਿਆਂ ਦੀ ਜ਼ਿੰਦਗੀ ਚੱਲ ਰਹੀ ਆ ਪਰ ਬੱਚਿਆਂ ਨੂੰ ਘਰੇ ਆ ਕੇ ਸਵੇਰੇ ਸਾਰੇ ਤਿਆਰ ਕਰਕੇ ਸਕੂਲ ਕੌਣ ਭੇਜੇ ਬੱਚਿਆਂ ਨੂੰ ਚੰਗੀ ਸਿੱਖਿਆ ਕੌਣ ਦੇਵੇ ਇਸ ਘਰ ਦੀ ਸਾਫ਼ ਸਫਾਈ ਕੌਣ ਕਰੇ ਇਸ ਘਰ ਦੇ ਵਿੱਚ ਆਟਾ ਦਾਲ ਲੂਣ ਚਾਹ ਪੱਤੀ ਮਿੱਠਾ ਕੌਣ ਲੈ ਕੇ ਆਵੇ ਇਹਨੂੰ ਕੌਣ ਮੇਨਟੇਨ ਕਰੇ ਉਹ ਪਿੰਡ ਨਹੀਂ ਕਰ ਸਕਦਾ ਉਹ ਰਿਸ਼ਤੇਦਾਰ ਗੁਆਂਢੀ ਨਹੀਂ ਕਰ ਸਕਦੇ ਉਹ ਖੁਦ ਕਰਨਾ ਪੈਣਾ ਚਮਕੌਰ ਸਿੰਘ ਨੂੰ ਜਾਂ ਚਮਕੌਰ ਸਿੰਘ ਦੀ ਵਾਈਫ ਨੂੰ ਜ਼ਿੰਮੇਵਾਰੀ ਤੋਂ ਚਮਕੌਰ ਸਿੰਘ ਦੀ ਵਾਈਫ ਵੀ ਭੱਜ ਚੁੱਕੀ ਆ ਉਹਨੂੰ ਵੀ 3 ਸਾਲ ਹੋ ਗਏ ਪਤਾ ਨਹੀਂ ਉਹ ਕਿੱਥੇ ਆ ਪਰ ਉਹਦੇ ਕੋਲ ਇੱਕ ਵਜ੍ਹਾ ਸੋਲਿਡ ਆ ਵੀ ਇਹ ਕੁੱਟਦਾ ਸੀ ਇਹ ਮਾਰਦਾ ਸੀ ਸ਼ਰਾਬ ਪੀ ਕੇ ਰੋਜ਼ ਲੜਾਈ ਕਰਦਾ ਸੀ ਤਾਂ ਫਿਰ ਉਹ ਵੀ ਵਿਦਡਰਾਅ ਕਰ ਗਈ ਪਰ ਦੁੱਖ ਇਸ ਗੱਲ ਦਾ ਵੀ ਉਹਨੇ ਮਾਂ ਨੇ ਬੱਚੇ ਆਪਦੇ ਨਿੱਕੇ ਨਿੱਕੇ ਜੰਮੇ ਹੋਏ ਛੱਡ ਤੇ ਇਹ ਗੱਲ ਦਾ ਦੁੱਖ ਆ ਹੋ ਸਕਦਾ ਸੀ ਆਪਦੇ ਬੱਚਿਆਂ ਨੂੰ ਲੈ ਕੇ ਕਿਤੇ ਰੋਟੀ ਚਾਰ ਕਮਾ ਕੇ ਕੰਮ ਕਰਕੇ ਬੱਚਿਆਂ ਨੂੰ ਪਾਲ ਸਕਦੀ ਸੀ ਉਹ ਭੈਣ ਸਾਡੀ ਅਸੀਂ ਉਹਨੂੰ ਵੀ ਇਸ ਵੀਡੀਓ ਦੇ ਥਰੂ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਵੀ ਇਹਨਾਂ ਬੱਚਿਆਂ ਦੀ ਸਾਰ ਲਵੋ ਅਸੀਂ ਤੁਹਾਡੀ ਮਦਦ ਕਰਾਂਗੇ ਇਸ ਘਰ ਨੂੰ ਦੁਬਾਰਾ ਚਲਾਉਣ ਦੇ ਲਈ ਜਿਹੜੀਆਂ ਵੀ ਚੀਜ਼ਾਂ ਦੀ ਜ਼ਰੂਰਤ ਪਊਗੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਊਗੀ ਉਹ ਸਾਰੀਆਂ ਅਸੀਂ ਇੱਥੇ ਆ ਜਾਓ ਪੁੱਤ ਇੱਥੇ ਆ ਜਾਓ ਰਾਜਵੀਰ ਅੱਗੇ ਆ ਪੁੱਤ ਤੋਂ ਅਸੀਂ ਸਾਰੀਆਂ ਪ੍ਰੋਵਾਈਡ ਕਰਵਾਵਾਂਗੇ ਅਸੀਂ ਕਾਹਦੀ ਕਰਾਉਣੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਜਿੰਨੇ ਭੈਣ ਭਰਾ ਵੀਰ ਸਾਡੇ ਬਜ਼ੁਰਗ ਇਸ ਵੀਡੀਓ ਨੂੰ ਦੇਖ ਰਹੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਪਹਿਲਾਂ ਤਾਂ ਇਸ ਪਰਿਵਾਰ ਨੂੰ ਅਰਦਾਸ ਦੀ ਲੋੜ ਆ ਤੁਹਾਡੀ ਦੁਆ ਦੀ ਲੋੜ ਆ ਕਿਉਂਕਿ ਇਹਨੂੰ ਸਮੱਤ ਬਖਸ਼ਣ ਵਾਹਿਗੁਰੂ ਸੱਚੇ ਪਾਤਸ਼ਾਹ ਚਮਕੌਰ ਸਿੰਘ ਨੂੰ ਤੇ ਮੰਮੀ ਦਾ ਕਿੰਨਾ ਬਹੁਤ ਤੁਹਾਡੀ ਦਾ ਹੈ ਸਰਬਜੀਤ ਕੌਰ ਤੇ ਉਸ ਭੈਣ ਸਰਬਜੀਤ ਕੌਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬਖਸ਼ਣ ਤਾਂ ਜੋ ਉਹ ਭੈਣ ਆਪਣੀ ਜ਼ਿੰਮੇਵਾਰੀ ਨੂੰ ਸੰਭਾਲੇ ਬੱਚੀ ਨਿੱਕੀ ਜਿਹੀ ਮਨਪ੍ਰੀਤ ਵਿਚਾਰੀ ਫੈਕਟਰੀ 'ਚ ਕੰਮ ਕਰਨ ਗਈ ਹੋਈ ਆ ਇਸ ਉਮਰ ਦੇ ਵਿੱਚ ਪੜ੍ਹਨ ਦੀ ਉਮਰ ਆ ਖੇਡਣ ਦੀ ਇਹ ਬੱਚੀ 6ਵੀਂ 'ਚ ਪੜ੍ਹਦੀ ਸੀ ਇਹ 5ਵੀਂ 'ਚ ਪੜ੍ਹਦਾ ਸੀ ਇਹ 3ਜੀ 'ਚ ਪੜ੍ਹਦਾ ਸੀ ਇਹਨੂੰ ਪਤਾ ਹੀ ਨਹੀਂ ਕਿਹੜੀ 'ਚ ਪੜ੍ਹਦਾ ਸੀ ਅਤੇ ਉਹ ਆਪਦੀ ਜ਼ਿੰਮੇਵਾਰੀ ਸੰਭਾਲੇ ਆ ਕਿ ਸਾਥ ਦੇਣ ਵਾਲੇ ਬਹੁਤ ਨੇ ਪਰ ਮੂਹਰੇ ਕੋਈ ਹੋਣਾ ਚਾਹੀਦਾ ਜਿਹਦੀ ਸਾਥ ਦੇਈਏ ਜਿਹਦਾ ਦੂਸਰਾ ਗੱਲ ਇਹ ਆ ਵੀ ਚਮਕੌਰ ਸਿੰਘ ਨੂੰ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ ਇਹਦਾ ਇਲਾਜ ਜੋ ਵੀ ਹੋ ਸਕਦਾ ਮਹਾਰਾਜ ਕਿਰਪਾ ਕਰਨ ਇਹਨੂੰ ਹੋਸਪਿਟਲ 'ਚ ਐਡਮਿਟ ਕਰਾਉਂਦੇ ਹਾਂ ਉੱਥੇ ਰਹਿ ਕੇ ਇਹਨਾਂ ਜਿੰਨੇ ਦਿਨ ਵੀ ਇਹਨੂੰ ਹੋਸਪਿਟਲ 'ਚ ਐਡਮਿਟ ਕਰਾ ਕੇ ਰੱਖਿਆ ਜਾਵੇ ਜਿਹੜਾ ਜ਼ਖਮ ਠੀਕ ਨਹੀਂ ਹੁੰਦਾ ਉਹਨਾਂ ਚਿਹਰੇ ਦੀ ਹੈਲਪ ਜਿੰਨੀ ਹੋ ਸਕਦੀ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨਗੇ ਅਤੇ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਸਾਡਾ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਮੇਰੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਉਂਦਾ ਜਾਵੇ ਅਤੇ ਬਸ ਇਹਨੂੰ ਹੁਣ ਸੁਧਾਰ ਲਿਆਉਣ ਲਈ ਸਾਨੂੰ ਇੱਕ ਸਪੋਰਟ ਦੀ ਲੋੜ ਆ ਇਸ ਪਰਿਵਾਰ ਦੀ ਚਮਕੌਰ ਸਿੰਘ ਦੀ ਆਪਦੀ ਦਿਮਾਗੀ ਸਥਿਤੀ ਨੂੰ ਅਤੇ ਇਹਨਾਂ ਦੀ ਵਾਈਫ ਜੀ ਨੂੰ ਉਹ ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਦੇ ਨਾਲ ਖੜਾ ਕਰਨ ਅਤੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ ਨਗਰ ਨਿਵਾਸੀ ਜਿਹਨਾਂ ਵੀਰਾਂ ਨੇ ਸਾਥ ਦਿੱਤਾ ਜਿਹਨਾਂ ਨੇ ਚਮਕੌਰ ਸਿੰਘ ਦੀ ਮਦਦ ਵੀ ਕਰਦੇ ਰਹੇ ਆ ਇਹਦੇ ਭਰਾਵਾਂ ਦਾ ਚਾਹੇ ਉਹ ਜਿਵੇਂ ਮਰਜ਼ੀ ਸੀ ਬੱਚਿਆਂ ਨੂੰ ਰੋਟੀ ਪਾਣੀ ਦਿੰਦੇ ਰਹੇ ਆ ਪਰ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ ਉਹ ਕਿਉਂ ਨਹੀਂ ਹੋਇਆ ਕਿਉਂਕਿ ਸਾਡਾ ਸਿਸਟਮ ਲਾਚਾਰ ਹੋ ਚੁੱਕਿਆ ਵਾ ਸਾਡਾ ਸਮਾਜ ਨਕਾਰਾ ਹੋ ਚੁੱਕਿਆ ਵਾ
ਅਸੀਂ ਉਦਾਂ ਦੇ ਨਹੀਂ ਰਹੇ ਜਿੱਦਾਂ ਦੇ ਸਾਡੇ ਬਜ਼ੁਰਗ ਹੁੰਦੇ ਸੀ, ਸਾਡੇ ਪਿਓ ਦਾਦੇ ਹੁੰਦੇ ਸੀ, ਜਿਹੜੇ ਪੰਜਾਬ ਦੀਆਂ ਅਸੀਂ ਕਹਾਣੀਆਂ ਸੁਣਦੇ ਸੀ, ਉਹ ਕਿੱਸੇ ਕਹਾਣੀਆਂ 'ਚ ਹੀ ਰਹਿ ਗਿਆ ਉਹ ਪੰਜਾਬ। ਸੱਚ ਤੇ ਤਹਿ ਦੇ ਥੱਲੇ ਉੱਤਰ ਕੇ ਦੇਖੀਏ ਤਾਂ ਥੱਲੇ ਇੱਦਾਂ ਦੇ ਬੰਦੇ ਚਮਕੌਰ ਸਿੰਘ ਵਰਗੇ ਕੀੜਿਆਂ ਤੋਂ ਖਾਧੇ ਜਾ ਰਹੇ ਪਏ ਆ। ਨਿੱਕੇ ਨਿੱਕੇ ਘਰ ਦੇ ਵਿੱਚ ਬੱਚੇ ਨਿੱਕੇ ਨਿੱਕੇ ਕੀੜੇ ਕੱਢਦੇ ਆਪਣੇ ਬਾਪ ਦੇ। ਆਹ ਬੱਚਾ ਵਿਚਾਰਾ ਪੱਟੀ ਕਰਦਾ ਜਦੋਂ ਆਪਦੇ ਬਾਪ ਦੇ ਤਾਰ ਪੀਣ ਤੇਲ ਪਾਉਂਦਾ, ਜਦੋਂ ਕੀੜੇ ਥੱਲੇ ਡਿੱਗਦੇ ਆ, ਇਹ ਨਿੱਕਾ ਜਿਹਾ ਬੱਚਾ ਕਿੱਦਾਂ ਚੁੱਕਦਾ ਉਹ, ਕਿੱਦਾਂ ਇਹਨੇ ਗੰਦਗੀ ਜਿੰਨੀ ਸਮੈਲ ਇਸ ਕਮਰੇ ਚੋਂ ਆ ਰਹੀ ਆ, ਉਨੀ ਹੱਡਾ ਰੋਟੀ ਚੋਂ ਵੀ ਨਹੀਂ ਆਉਂਦੀ। ਕਿੱਦਾਂ ਇਹ ਬੱਚੇ ਇੱਥੇ ਸੌਂਦੇ ਆ ਰਾਤ ਨੂੰ, ਕਿੱਦਾਂ ਇਹ ਬੱਚਿਆਂ ਨੂੰ ਸਵੇਰੇ ਚਾਹ ਪੀਣ ਲਈ ਵੀ ਉੱਠ ਕੇ ਕਿਸੇ ਦੇ ਘਰ ਜਾਣਾ ਪੈਂਦਾ, ਉਹ ਆਂਢ ਗੁਆਂਢ ਤੋਂ ਬਿਨਾਂ ਘਰੇ ਚਾਹ ਵੀ ਨਹੀਂ ਬਣਦੀ। ਕਿੱਦਾਂ ਇਸ ਘਰ ਦੇ ਵਿੱਚ ਠੰਡ ਤੋਂ ਰੋਕਣ ਲਈ ਦਰਵਾਜ਼ਾ ਵੀ ਹੈ ਨਹੀਂ, ਵਿੰਡੋ ਵੀ ਹੈ ਨਹੀਂ, ਲਾਈਟ ਬੱਤੀ ਦਾ ਵੀ ਕੋਈ ਇੰਤਜ਼ਾਮ ਨਹੀਂ ਹੈਗਾ। ਅਤੇ ਇਹ ਅਸਲ ਪੰਜਾਬ ਦੀਆਂ ਤਸਵੀਰਾਂ ਸਾਡੇ ਦੀਆਂ, ਪਰ ਜੋ ਸਾਡੀਆਂ ਸਰਕਾਰਾਂ ਸਾਡਾ ਪੰਜਾਬ ਦਿਖਾਉਂਦੀਆਂ ਵਾ, ਉਹ ਪੰਜਾਬ ਗਰਾਊਂਡ ਲੈਵਲ 'ਤੇ ਹੈ ਨਹੀਂ ਗਾ। ਉਹਨਾਂ ਨੂੰ ਪੁੱਛਿਆ ਜਾਵੇ, ਚਾਹੇ ਜਿਹੜੇ ਰੂਲਿੰਗ ਪਾਰਟੀ 'ਚ ਚਾਹੇ ਜਿਹੜੇ ਇਸ ਤੋਂ ਪਹਿਲਾਂ ਰੂਲਿੰਗ 'ਚ ਸੀ, ਉਹ ਕਹਿੰਦੇ ਪੰਜਾਬ ਜਿੰਨਾ ਮਹਾਨ ਕੋਈ ਹੈ ਹੀ ਨਹੀਂ, ਜਿੰਨਾ ਇਸ ਟਾਈਮ ਪੰਜਾਬ ਤਰੱਕੀ ਕਰ ਰਿਹਾ ਕਿ ਕੀਤੀ ਹੋਈ ਨਹੀਂ। ਪਰ ਆਹ ਤਰੱਕੀ ਹੈ ਸਾਡੇ ਪੰਜਾਬ ਦੀ, ਆਹ ਸ਼ਰਾਬ ਦੇ ਠੇਕੇ ਥਾਂ ਥਾਂ 'ਤੇ ਖੁੱਲ੍ਹੇ ਹੋਏ ਨੇ, ਸ਼ਰਾਬ ਹੀ ਸਾਨੂੰ ਖਤਮ ਕਰ ਰਹੀ ਹੈ ਜ਼ਿਆਦਾਤਰ। ਇੰਨੀਆਂ ਕਿ ਬੇਨਤੀਆਂ ਅਤੇ ਜਾਣਕਾਰੀਆਂ, ਧੰਨਵਾਦ ਕਰਦੇ ਹਾਂ ਵੀਰ ਦਾ, ਬਾਈ ਉਹਨਾਂ ਦਾ, ਅਨਮੋਲ ਦੀ ਟੀਮ, ਜਿਹੜੇ ਵੀਰ ਉਹ ਵੀ ਆਏ ਇੱਥੇ ਪਹੁੰਚੇ। ਮਸਲਾ ਹੈਲਪ ਕਰਨ ਦਾ ਨਹੀਂ ਹੈਗਾ, ਹੈਲਪ ਕਰਨ ਨੂੰ ਤਾਂ ਬਹੁਤ ਲੋਕ ਖੜ੍ਹੇ ਅੱਗੇ, ਗੱਲ ਤਾਂ ਇਹ ਵੀ ਹੈਲਪ ਕਿੱਥੇ ਅਤੇ ਕਿਵੇਂ ਕੀਤੀ ਜਾਵੇ ਅਤੇ ਕਿਹਦੀ ਕੀਤੀ ਜਾਵੇ, ਇਹ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਕਰਦੇ ਆ ਹੈਲਪ, ਉਹਨਾਂ ਨੂੰ ਵੀ ਰੋਕਿਆ ਜਾਂਦਾ ਵੀ ਨਾ ਵੀ ਤੁਸੀਂ ਗਲਤ ਕਰ ਰਹੇ ਹੋ। ਇਸ ਕਰਕੇ ਸਾਨੂੰ ਸੋਚਣ ਅਤੇ ਸਮਝਣ ਦੀ ਲੋੜ ਆ, ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ, ਆਪਣੀ ਪੀੜ੍ਹੀ ਦੇ ਥੱਲੇ ਸੋਟਾ ਮਾਰਨ ਦੀ ਲੋੜ ਆ। ਸਾਡੇ ਜੇ ਲੀਡਰ, ਸਾਡੀਆਂ ਬੰਦੀਆਂ, ਪਿੰਡਾਂ ਦੇ ਗੁਰੂ ਘਰਾਂ ਦੇ ਪ੍ਰਬੰਧਕ ਦੀਆਂ ਸਮਝਣ ਲੱਗ ਜਾਣ ਤਾਂ ਹਾਲਾਤ ਨਾ ਹੋਣ। ਹੁਣ ਇਸ ਪਿੰਡ ਦੇ ਵਿੱਚ ਕਿੰਨੇ ਗੁਰੂ ਘਰ ਆ ਬਾਈ ਤੁਹਾਡੇ ਪਿੰਡ? ਪੰਜ ਗੁਰਦੁਆਰਾ ਸਾਹਿਬ, ਤੇ ਚਾਰ ਗੁਰਦੁਆਰਾ ਸਾਹਿਬ, ਢੰਗੀਠਾ ਸਾਹਿਬ, ਛੇ ਹੋ ਗਏ। ਤੇ ਕਿੰਨੀ ਆਬਾਦੀ ਤੁਹਾਡੇ ਪਿੰਡ ਦੀ? 2500 ਵੋਟ ਆ। ਤੇ ਪਿੰਡ ਦੇ ਵਿੱਚ ਕਿੰਨੇ ਘਰ ਇਹੋ ਜਿਹੇ ਹੋਣਗੇ ਜਿਹੋ ਜਿਹੇ ਆ ਘਰ ਦੇ ਹਾਲਾਤ? ਗੁਰਦੁਆਰਾ ਸਾਹਿਬ ਦੇ ਮੈਂਬਰ ਆ ਜਿਹੜੇ ਪ੍ਰਧਾਨ ਆ, ਕੀ ਉਹ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਜ਼ਿੰਮੇਵਾਰੀ ਨਹੀਂ ਚੱਕ ਸਕਦੇ? ਠੀਕ ਹੈ ਚਮਕੌਰ ਸਿੰਘ ਦੀਆਂ ਗਲਤੀਆਂ, ਚਮਕੌਰ ਸਿੰਘ ਨੂੰ ਉਹਦੇ ਹਾਲਾਤ 'ਤੇ ਛੱਡ ਦਿੱਤਾ ਜਾਵੇ, ਬੱਚਿਆਂ ਦੀ ਕੀ ਗਲਤੀ ਹੈ? ਬੱਚਿਆਂ ਨੂੰ ਇਸ ਤਰੀਕੇ ਨਾਲ ਹੈਂਡਲ ਕਰਨ, ਇੱਕ ਮੈਂਬਰ ਦੀ ਡਿਊਟੀ ਲੱਗੇ ਵੀ ਇਹਨਾਂ ਦੀ, ਇਹਨਾਂ ਨੂੰ ਥੋੜ੍ਹਾ ਸਕੂਲ ਵਿੱਚ ਲਿਜਾ ਕੇ ਸਮਝਾਇਆ ਜਾਵੇ। ਬੱਚੇ ਇੰਨੇ ਵੀ ਛੋਟੇ ਨਹੀਂ ਵੀ ਦੁੱਧ ਚੁੰਗੜੀ ਨਾਲ ਪੀਂਦੇ ਆ, ਇੰਨੇ ਵੀ ਛੋਟੇ ਨਹੀਂ ਗੇ। ਬੱਚੇ ਆਪਦੀ ਕੀ ਇਹ ਤਿਆਰ ਹੋ ਕੇ ਸਕੂਲੇ ਨਹੀਂ ਜਾ ਸਕਦੇ? ਗੱਲ ਜ਼ਿੰਮੇਵਾਰੀ ਦੀ ਆ, ਜ਼ਿੰਮੇਵਾਰ ਕੌਣ ਆ? ਕੋਈ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨਹੀਂ। ਗਲਤੀਆਂ ਲੱਭਦੇ ਹਾਂ, ਸਾਡੀ ਆਦਤ ਅਸੀਂ ਕਮੀਆਂ ਲੱਭ ਲੈਂਦੇ ਵੀ ਚਮਕੌਰ ਜੀ ਗਲਤ ਹੈ ਜੀ, ਇਹ ਤਾਂ ਸ਼ਰਾਬ ਪੀਂਦਾ ਜੀ, ਇਹ ਆ ਆਪਦੀਆਂ ਕਮੀਆਂ। ਸਾਡੀਆਂ ਇਸ ਤੋਂ ਵੀ ਵੱਧ ਹੈ ਕਮੀਆਂ, ਬਸ ਸਾਡੀਆਂ ਲੋਕੀਆਂ ਆਈਆਂ ਕਹਿੰਦੀਆਂ ਨਹੀਂ, ਅਤੇ ਜਿਹਦੀਆਂ ਦਿਖਦੀਆਂ ਉਹਦਾ ਅਸੀਂ ਆਹ ਹਾਲਾਤ ਕਰਦੇ ਹਾਂ। ਅਤੇ ਯਾਨੀ ਕਿ 6 ਪਿੰਡ ਦੇ ਵਿੱਚ ਗੁਰੂ ਘਰ ਹੋਣ ਅਤੇ ਬੱਚੇ ਬਿਨਾਂ ਇੱਦਾਂ ਫਿਰਦੇ ਹੋਣ ਬੂਟਾਂ ਤੋਂ ਬਿਨਾਂ, ਗੰਦੇ ਕੱਪੜਿਆਂ ਨਾਲ, ਪਾਟੇ ਕੱਪੜਿਆਂ ਨਾਲ, ਆਹ ਗੁਰੂ ਘਰ ਤੋਂ ਪ੍ਰਸ਼ਾਦਾ ਲੈ ਕੇ ਆਏ ਨੇ, ਗੁਰੂ ਘਰ ਦੀ ਉਸ ਪੰਗਤ ਦੇ ਵਿੱਚ ਲੈ ਕੇ ਜਾ ਕੇ ਲਿਫਾਫੇ 'ਚ ਪਵਾ ਕੇ ਲਿਆਏ ਹੋਣਗੇ, ਉੱਥੇ ਵੀ ਦਬਕੇ ਵੱਜੇ ਹੋਣੇ ਖਾਨੀ ਇਹਨਾਂ ਨੂੰ ਵਿਚਾਰਿਆਂ ਨੂੰ। ਹਾਲਾਤ ਸਾਰਿਆਂ ਨੂੰ ਪਤਾ ਹੁੰਦਾ ਪਿੰਡਾਂ ਦੇ ਵਿੱਚ, ਹਰ ਇੱਕ ਬੰਦੇ ਨੂੰ ਹਾਲਾਤ ਪਤਾ ਹੁੰਦਾ ਵੀ ਕਿਹਦੇ ਘਰ ਦੇ ਕੀ ਹਾਲਾਤ ਆ, ਪਰ ਅਸੀਂ ਨਾਲ ਖੜ ਕੇ ਨਹੀਂ ਰਾਜੀ, ਅਸੀਂ ਕੋਈ ਉਪਰਾਲਾ ਨਹੀਂ ਕਰਦੇ। ਸਾਨੂੰ ਪਿੰਡਾਂ, ਪਿੰਡ ਲੈਵਲ 'ਤੇ ਉਪਰਾਲੇ ਕਰਨੇ ਚਾਹੀਦੇ ਆ, ਜੇ ਪਿੰਡਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ। ਹੁਣ ਅੱਜ ਸਾਨੂੰ ਇਹ ਵੀਡੀਓ ਪਾਉਣ ਦੀ ਲੋੜ ਹੀ ਨਹੀਂ ਪੈਣੀ। ਰਾਮਗੜ੍ਹ ਭੁੱਲਰ ਦੇ ਵਿੱਚ ਕਿਹੜਾ NRI ਨਹੀਂ ਹੈਗੇ, ਰਾਮਗੜ੍ਹ ਭੁੱਲਰ ਪਿੰਡ ਦੇ ਵਿੱਚ ਕਿਹੜਾ ਧਨਾਟ ਲੋਕ ਨਹੀਂ ਹੈਗੇ ਜਿਹੜੇ ਇਹਨਾਂ ਦੀ ਮਦਦ ਕਰ ਸਕਦੇ ਸੀ। ਬਸ ਗੱਲ ਤਾਂ ਇਹ ਵੀ ਕਰੂ ਕਿਵੇਂ, ਜੇ ਪ੍ਰਬੰਧਕ ਕਰਨ ਮੂਹਰੇ ਲੱਗਣ ਤਾਂ ਮਦਦ ਕਰਨ ਵਾਲੇ ਬਹੁਤ ਆ, ਪਰ ਜਦੋਂ ਪ੍ਰਬੰਧਕ ਹੀ ਨਹੀਂ ਮੂਹਰੇ ਖੜਨਗੇ ਤਾਂ ਫਿਰ ਹੁਣ ਬਾਹਰੋਂ ਬੈਠਾ ਬੰਦਾ ਕਿਹਨੂੰ ਪੈਸੇ ਭੇਜੇ, ਹੋਰ ਪੀ ਲੂ ਸ਼ਰਾਬ, ਇਹਨੂੰ ਕੋਈ ਮਦਦ ਦੇ ਵੀ ਜਾਊਗਾ ਅੱਗੇ? ਮੇਨ ਗਰਾਊਂਡ ਲੈਵਲ 'ਤੇ ਸਾਡੇ ਨਾ ਉਹ ਕੈਡਰ ਖਤਮ ਹੋ ਗਿਆ, ਜਿਹੜਾ ਲੋਕ ਜ਼ਮੀਨਾਂ ਜਾਇਦਾਂ ਵਾਲੇ ਆਪ ਜ਼ਿੰਮੇਵਾਰੀਆਂ ਮੂਹਰੇ ਹੋ ਕੇ ਚੱਕ ਲੈਂਦੇ ਹੁੰਦੇ ਸੀ। ਜਿੱਦਾਂ ਗੁਰਪ੍ਰੀਤ ਸਿੰਘ ਨੇ ਚੱਕੀ ਹੈ, ਪਿਛਲੇ 4-5 ਦਿਨਾਂ ਤੋਂ ਸਾਡੇ ਨਾਲ ਸੰਪਰਕ 'ਚ ਆ, ਹੱਥ ਸਿਰ ਕਰਦਾ, ਇਹਨੇ ਕਿ ਇੱਦਾਂ ਦੇ ਉਪਰਾਲੇ ਕਰਨ ਦੀ ਲੋੜ ਆ ਸਾਡੇ ਪੰਜਾਬ ਦੇ ਵਿੱਚ। ਅਤੇ ਅਸੀਂ ਬੇਨਤੀ ਕਰਦੇ ਹਾਂ ਇਸ ਘਰ ਦੀ ਸੁਧਾਰ ਥੋੜ੍ਹਾ ਜਿਹਾ ਕਰਦੇ ਹਾਂ, ਅਤੇ ਇਹ ਜ਼ਰੂਰੀ ਹੈ ਕਿਸੇ ਨੂੰ ਦੇਣ ਦੀ ਬਜਾਏ ਤੁਸੀਂ ਸਿੱਧੀ ਖੁਦ। ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਵੀ ਕਿਰਤ ਕਰੋ ਵੰਡ ਛਕੋ, ਕਿਰਤ ਤਾਂ ਅਸੀਂ ਆਪਣੇ ਹੱਥਾਂ ਨਾਲ ਕਰਦੇ ਹਾਂ ਆਪ,
ਜਦੋਂ ਵੰਡ ਛਕਾਉਣ ਦੀ ਗੱਲ ਆਉਂਦੀ ਉਦੋਂ ਕਿਸੇ ਐਨ ਜੀ ਓ ਨੂੰ ਕਿਸੇ ਸੁਸਾਇਟੀ ਨੂੰ ਫੜਾਏ ਹੁੰਦੇ ਆ ਵੀ ਅਲੈ ਵੰਡੇ ਜਦੋਂ ਫਿਰ ਆਪ ਕਿਉਂ ਨੀ ਕਰਦੇ ਆਪ ਵੰਡੋ ਆਪ ਵਰਤਾਓ ਉਹ ਚੀਜ਼ ਇਸ ਕਰਕੇ ਸਾਡੀ ਬੇਨਤੀ ਆ ਵੀ ਤੁਸੀਂ ਖੁਦ ਵਰਤਾਵੋ ਆਪ ਦੇਖ ਕੇ ਆਪਣੇ ਪਿੰਡ ਚ ਕਿਸੇ ਏਦਾਂ ਦੇ ਲੋੜਵੰਦ ਪਰਿਵਾਰ ਦੀ ਮਦਦ ਕਰੋ ਨਾ ਕਿ ਤੁਸੀਂ ਕਿਸੇ ਏਦਾਂ ਦੇ ਬੰਦੇ ਨੂੰ ਫੜਾ ਕੇ ਆਓ ਕਿਸੇ ਡੇਰੇ ਵਾਲੇ ਨੂੰ ਕਿਸੇ ਸੰਸਥਾ ਵਾਲੇ ਨੂੰ ਕਿਸੇ ਨੂੰ ਪੈਸੇ ਨਾ ਦਿਓ ਸੰਸਥਾਵਾਂ ਦੇ ਵਿੱਚ ਵੀ ਜਿਨ੍ਹਾਂ ਜਿਹਨੇ ਸੰਸਥਾ ਖੋਲ੍ਹੀ ਉਹ ਆਪਣੇ ਆਪ ਹੱਲ ਕਰਨਗੇ ਤੁਸੀਂ ਆਪ ਆਪਣੇ ਹੱਥੀਂ ਸੇਵਾ ਪਰ ਦੇਖੋ ਕਿੱਡੀ ਕਿਸਮਤ ਮਾੜੀ ਉਹਦੀ ਨਿੱਕੇ ਨਿੱਕੇ ਜਵਾਕ ਛੱਡ ਕੇ ਚਲੇ ਗਏ ਇਹ ਤਾਂ ਵਿਚਾਰੇ ਫੇਰ ਵੀ ਰੁੜੀ ਜਾਂਦੇ ਪਲੀ ਜਾਂਦੇ ਉਹ ਕਿੰਨੀ ਵਿਭਾਗੀ ਆ ਉਹ ਕਿੱਡੀ ਉਹਦੇ ਭਾਗ ਕਿੰਨੀ ਕਿਸਮਤ ਮਾੜੀ ਉਹਦੀ ਜਿਹਨੇ ਨਿੱਕੇ ਨਿੱਕੇ ਜਵਾਕ ਜੰਮ ਕੇ ਤੁਰ ਗਈ ਆ ਉਹ ਪਤਾ ਕੁਛ ਮਾੜਾ ਮੋਟਾ ਉਹਦਾ ਨਾ ਕੋਈ ਸੰਪਰਕ ਨੰਬਰ ਹੈ ਜੀ ਸਰਦਾਰ ਚਮਕੌਰ ਸਿੰਘ ਨੂੰ ਅਸੀਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਇਲਾਜ ਅਤੇ ਚੰਗੀ ਸੇਵਾ ਸੰਭਾਲ ਵਾਸਤੇ ਸੱਚੇ ਪਾਤਸ਼ਾਹ ਪਹਿਲਾਂ ਸਾਨੂੰ ਇਹ ਸਮਤ ਬੁੱਧੀ ਬਖਸ਼ ਅਸੀਂ ਇਹਦੀ ਹੈਲਪ ਕਰ ਸਕੀਏ ਇਹਦਾ ਇਲਾਜ ਕਰਵਾ ਸਕੀਏ ਜਿਹੜੇ ਨਿੱਕੇ ਨਿੱਕੇ ਇਹਦੇ ਚਾਰ ਬੱਚੇ ਆ ਉਹਨਾਂ ਦੀ ਵੀ ਮਦਦ ਕਰ ਸਕੀਏ ਨਗਰ ਨਿਵਾਸੀਆਂ ਦੀ ਅਤੇ ਮੁਹਤਵਾਰਾਂ ਦੀ ਹਾਜ਼ਰੀ ਦੇ ਵਿੱਚ ਜਿਹੜੇ ਰਿਸ਼ਤੇਦਾਰ ਇਹਦੇ ਭਰਾ ਵਾ ਇਹਦੀਆਂ ਭਰਜਾਈਆਂ ਇਹਦੇ ਫਾਦਰ ਸਾਹਿਬ ਉਹਨਾਂ ਦੀ ਸਾਰਿਆਂ ਦੀ ਸਹਿਮਤੀ ਦੇ ਨਾਲ ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਚਮਕੌਰ ਸਿੰਘ ਨੂੰ ਲੈ ਕੇ ਜਾ ਰਹੇ ਹਾਂ ਇਹਨੂੰ ਨਹਾ ਧਵਾ ਕੇ ਕੀੜੇ ਵਗੈਰਾ ਸਾਫ਼ ਕਰਕੇ ਹੋਸਪਿਟਲ ਦਾਖਲ ਕਰਾਇਆ ਜਾਊਗਾ ਕਿਉਂਕਿ ਇਸ ਤਰੀਕੇ ਨਾਲ ਸਿੱਧਾ ਤਾਂ ਹੋਸਪਿਟਲ ਵੀ ਨਹੀਂ ਹੱਥ ਪਾਉਂਦਾ ਕੋਈ ਡਾਕਟਰ ਹੱਥ ਨਹੀਂ ਪਾਉਂਦਾ ਜਿੰਨਾ ਚਿਰ ਕੀੜੇ ਪੇਸ਼ੈਂਟ ਦੇ ਹੁੰਦੇ ਹੈਗੇ ਅਤੇ ਉਸ ਤੋਂ ਬਾਅਦ ਇਹਨੂੰ ਹੋਸਪਿਟਲ 'ਚ ਇਲਾਜ ਜਿੰਨਾ ਟਾਈਮ ਵੀ ਇਹਦਾ ਚੱਲੂਗਾ ਉੱਥੇ ਰੱਖਿਆ ਜਾਊ ਉਸ ਤੋਂ ਬਾਅਦ ਬਾਕੀ ਸਮਾਂ ਜਿਹੜਾ ਜਦ ਤੱਕ ਇਹਦੀ ਬਾਂਹ ਦੇ ਜ਼ਖਮ ਬਿਲਕੁਲ ਸੁੱਕਦੇ ਨੇ ਜਾਂ ਇਹ ਨੋਰਮਲ ਨਹੀਂ ਹੁੰਦੇ ਉਹਨਾਂ ਚਿਰ ਇਹ ਸਾਡੇ ਕੋਲ ਰਹੂਗਾ ਚਾਹੇ 6 ਮਹੀਨੇ ਲੱਗਣ ਚਾਹੇ ਲੱਗੇ ਸਾਲ ਦੀ ਸਾਡੀ ਪੂਰੀ ਜ਼ਿੰਮੇਵਾਰੀ ਮਹਾਰਾਜ ਸੱਚੇ ਪਾਤਸ਼ਾਹ ਸਾਤੋਂ ਇਹ ਕੰਮ ਇਹ ਸੇਵਾ ਕਰਾਉਣ ਸਾਤੋਂ ਲੈਣ ਸੱਚੇ ਪਾਤਸ਼ਾਹ ਅਸੀਂ ਆਪਦੇ ਵੱਲੋਂ ਪੂਰੀ ਤਨਦੇਹੀ ਨਾਲ ਸੇਵਾ ਕਰਾਂਗੇ ਇਹਦੀ ਬਿਹਤਰ ਜ਼ਿੰਦਗੀ ਬਣਾਉਣ ਲਈ ਇਹਦੇ ਬੱਚਿਆਂ ਦੀ ਚੰਗੀ ਜ਼ਿੰਦਗੀ ਬਣਾਉਣ ਲਈ ਅਸੀਂ ਪੂਰਾ ਆਪਣੇ ਵੱਲੋਂ ਉਪਰਾਲਾ ਕਰਾਂਗੇ ਇਹਦੇ ਵਿੱਚ ਸਾਡੇ ਨਾਲ ਅਨਮੋਲ ਦੀ ਟੀਮ ਸਾਡਾ ਛੋਟਾ ਭਰਾ ਅਨਮੋਲ ਉਹਦੀ ਟੀਮ ਦੇ ਮੈਂਬਰ ਜਿਹੜੇ ਨੇ ਅਤੇ ਇਹਨਾਂ ਦਾ ਵੀ ਬਹੁਤ ਸਹਿਯੋਗ ਆ ਕਿਉਂਕਿ ਇਹ ਵੀਰ ਦੇਖੋ ਕਿੱਦਾਂ ਠੰਡ ਦੇ ਵਿੱਚ ਇੱਥੇ ਪਹੁੰਚੇ ਆਪਣੇ ਕੰਮ ਕਾਰ ਛੱਡ ਕੇ ਸਾਰੇ ਅਤੇ ਪਰਿਵਾਰ ਨੇ ਵੀ ਚਲੋ ਹੁਣ ਜ਼ਿੰਮੇਵਾਰੀ ਕਰੀ ਆ ਇਹਦੇ ਫਾਦਰ ਸਾਹਿਬ ਨਾਲ ਚੱਲੇ ਨੇ ਅਤੇ ਬ੍ਰਦਰ ਵੀ ਇਹਦੇ ਨਾਲ ਖੜ੍ਹਨ ਨੂੰ ਤਿਆਰ ਆ ਕਹਿੰਦੇ ਚਲੋ ਜਿੰਨੇ ਜੋਗੇ ਅਸੀਂ ਹੈਗੇ ਹਾਂ ਸਾਥ ਦੇਵਾਂਗੇ ਬੱਚਿਆਂ ਦਾ ਕਿਉਂਕਿ ਬੱਚਿਆਂ ਨੂੰ ਘਰੇ ਸਪੋਰਟ ਦੀ ਲੋੜ ਹੈ ਇਹਨੂੰ ਤਾਂ ਅਸੀਂ ਲੈ ਚੱਲੇ ਹਾਂ ਬੱਚਿਆਂ ਨੂੰ ਕੌਣ ਦੇਖੂਗਾ ਤਾਂ ਉਹਦੇ ਲਈ ਇਹਦੇ ਭਰਾਵਾਂ ਨੇ ਜ਼ਿੰਮੇਵਾਰੀ ਚੱਕੀ ਆ ਲੰਬੀ ਜ਼ਿੰਦਗੀ ਤੇ ਤੰਦਰੁਸਤੀ ਬਖਸ਼ ਵਾਹਿਗੁਰੂ ਜੀ ਕਾ ਖਾਲਸਾ
वाहे गुरु सत नाम सत नाम सत